नमो चरण अरबिंद जिसमह अमृत ज्ञान है, माणिक भगत वैराग श्री गुरु ग्रंथ साहिब उदद बंदों कार्य अनुराग एकंकारा सतगुरु तेह प्रसाद सच होए वाहे गुरु जी की फतेह। बिघ्न विनाशन सोए वाहे गुरु जी की फतेह। बिघ्न विनाशन सोए सतनाम श्री वाहे गुरु साहिब जी। कई बार सरमद को गहेओ बहु बिदते समझावन चहेओ नहीं शरा की मन है कान मान मस्ताना महद महान। कई बार सरमद को गहेओ वाहे गुरु जी का खालसा वाहे गुरु जी की फतेह। जुगो जुग अटल दसां पातशाहियां दे आत्म स्वरूप ज्ञान दे मुजस्समे जी दान दे दाते भगत वच्छल सतगुरु धन धन साहिब श्री गुरु ग्रंथ साहिब महाराज सच्चे पातशाह जी दे पवित्र चरना कमलां विखे सीस झुका के सतगुरु जी दे दरों घरों जीवन दा सुख शांति समृद्धि चढ़दी कला दियां दातां मंगण लई अरदास करदियां होयां अपने जीवन दे दुखां कलेशां नूं दूर करन वास्ते तरले लैंदे होयां जिन्ने भी आपां कलजुगी जीव सतगुरां दे तरस दे पात्र बन के धन श्री गुरु रामदास जी दी पावन नगरी श्री अमृतसर साहिब जी विखे धन धन अमर शहीद बाबा दीप सिंह साहिब जी दे पावन पवित्र शहीदगंज साहिब दे पावन अस्थाना विखे हाजरियां भर रहे हाँ। बड़े वड्डे भाग साढ़े गरीबां दे जागे ने जो सानू घड़िया शब्द सच्ची टकसाल सतगुरां दी बाणी गुरु की मर्यादा गुरु के उपदेश दे द्वारा अपने मनुखा जन्म नूं सेध देण दा सुभागां भरिया अवसर प्राप्त हो रहा है। आओ बड़े प्रेम नाल बड़ी श्रद्धा नाल चढ़दी कला दे नाल महाराज जी दे पावन पवित्र इतिहास पिछे ये लड़ीवार प्रसंग सुनिया धन धन साहिब श्री गुरु हर राय साहिब महाराज जी का। सात संगत जी औरंगजेब दे राज दी आरंभता का प्रसंग कवि जी दस रहे ने भी औरंगजेब का राज आरंभ हो गया ते जुल्म किवें एकदम फिर शुरू होया तो जुल्म दी पाप दी हनेरी वगन लगी। उन्हें ना कोई हिंदू वेख्या ना कोई सिख वेख्या ना ही कोई मुसलमान वेख्या। मुसलमाना ते भी बड़ा जुल्म कीता जेड़े गरीब मुसलमान सन ना। अजकल इउं लगता ना भी औरंगजेब जिवें जो ना लेंदे ने औरंगजेब का कई मुसलमान भरा ने साढ़े वह गुमराह होए वह समझते ने वह कहें औरंगजेब रहमतुल्ला अलैह भाई वो राज विच तुहाडे भी वड्डे वडेरिया के जुल्म ही हुंदा रहा। ये नहीं है भी औरंगजेब बादशाह जी तो उन्हें मुसलमाना का बड़ा चंगा किया उन्हें मुसलमाना ते भी बड़ा जुल्म किया हदों ज़्यादा उन्हें बख्शिया कोई नहीं जेडे अपने नज़दीकी सन उन्हें वह भी नहीं सन बख्शे। सात संगत जी सके भरा सकियां भैणा सके पुत्र धियां वह भी नहीं सन उन्हें बख्शे।
तो एक फकीर ने अपने राज दे मुढ़ले दिनां दे विच कतल करवाया, शहीद किया। जिस फकीर का नाम सी सरमद। सरमद की कथा परसों भी ते कल भी आपां सुनी सी कि सरमद का बचपन किवें बीतिया, किवें उन्हूं लगन लगी, किस प्रकार सरमद जिहड़ा सी ओह ईरान तो चल के भारत विच आया, दिल्ली दे विच टिकिया, ते लोकां दे विच बेपरवाह होया। वह किवें बचन बोलदा सी, ब्रह्म ते जीव की एकता दे सिधांत नूं मन्नण वाला सी। ओह जिहड़ी मजहबी कट्टड़ता सी ना, जिहड़ा वह शरीयत की रस्सी वट्टी फिरदे सन, उहदे विचों आजाद सी। ते बादशाह उहदे ते बहुत ज़्यादा लगदा सी, उहदे तो दुखी सी। एक दिन औरंगजेब हाथी ते चढ़िया गेड़ा लाउंदा सी, ते ए अगों नंगन अवस्था दे विच चौंक दे विच खलोता पाया। औरंगजेब ने अपने पल्लियों दो गज कपड़ा एदे वल सुटिया ते आख्या इहनूं धारण कर लै। उहने सिर ते बन लिया, बड़े गुस्से विच आ के कहा, मैं तैनूं नंगन ढक्कण लई दित्ता सी कपड़ा। आखण लगा, तूं कादा बादशाह है, तैनूं इन्नी अकल नहीं के बादशाह दा दिता होया बस्तर ओ सिर ते धारण करीदा है, उन्हूं तेड़ नहीं बन्नी दा। जे मैं तेरा दिता कपड़ा तेड़ बन लवां ते तेरी कादी इज्जत रह गई। बादशाह शर्मिंदा होया। असल विच सरमद जान बुझ के बादशाह दे अगे अड़ना चाहुंदा है, अपने तन दा ठीकरा भन्नना चाहुंदा है ते बादशाह दे सिर ते भन्नना चाहुंदा है। सो साध संगत जी, होर कई इल्जाम लवा के बादशाह ने इनू कैद करवाया। लोग हाहाकार करन लगे, बणिया ने आ के तरले लाए, आखिर इनू छड़ना पिया। ये कह के शरीयत दे विरुद्ध ना बोली, शरीयत दे अनुसार चलनी, तैनू छड़ दिने आ। पर वह कित्थे मनदा सी, वह नहीं सी परवाह करदा। इस तो अगली कथा आओ बड़े प्रेम नाल सुनीए। जदों सरमद नू कई वार फड़िया, कैद किया, तसीहे दिते, कई वार छड़िया, आखिर उहदी शहीदी किवें होई है, सारी संगत बड़े प्रेम चढ़दी कला दे नाल गुरु चरणां दे विच लवाईए हाजरियां। करो रसना नू पवित्र, आखो जी सतनाम श्री वाहेगुरु जी। कई बार सरमद को गहेओ, कई वरां सरमद नू पकड़िया, गिरफ्तार कीता है। बहु मिन्नते समझावन चहेओ, ते अनेकां प्रकार दे नाल उनू समझाउणा कीता, अनेकां तरह दे नाल उनू अपने वल के जिवें असीं कहिंदे आ उवें कर, इह जतन कीता। नहीं शरा की मन है कान, पर ओह शरीयत दी कान नहीं सी मनदा, उहनां दे अगे झुकदा नहीं सी। मन मस्ताना महद महान, मन करके भी मस्ताना जिहा ही सी, परवाह ही नहीं सी करदा। आम लोकां नूं लगदा जिवें कमला है, जिवें इहदे दिमाग विच नुक्स है। बैठ बहुत महें ऊच पुकारे, कई वार कल्ला ही बैठा उची उची पुकारा करदा रहिंदा। दार शकोह तखत बिठारे, कहिंदा दारा शकोह नूं तखत ते बिठावांगे, दारा शकोह नूं सल्तनत देंगे। दह सल्तन अचल बिसल, ओह सल्तनत दवांगे जेड़ी मुड़ के कदे भी जानी नहीं, जेड़ी सदा कायम रहनी है। कीनस मेहर खुदाए कृपाला, ए खुदा ने कृपालू परमेशर ने ए मेहर कीती है, कृपा कीती है ए ते दारा शिको ते। सुन कै लोक नुरंग सों कहै, ए सुन सुन के लोक औरंगजेब कोल लूतियां लाउंदे, चुगलियां करदे। ईरखा ते दीरग दिल दा है, औरंगजेब ईरखा दी अग दे विच बड़ा मचदा सड़दा। अपर कहां लग कहां कहानी, कवि जी कहिंदे ने होर की कहानी मैं तुहानू दसां। कई बार गह पा दुख दानी, ओहनू कई इल्जाम ला के गिरफ्तार कर लैणा, ते बड़ी वरां गिरफ्तार कीता ते बड़ा दुख दिता। एक दिवस आयो चल शाहू, एक दिन साध संगत जी बादशाह चल के आ रहा। महजिद जुमा कहत है जाहू, जिते जुम्मे दी शुक्रवार दा दिन, जिवें ईसाइयां दे विच ऐतवार है, यहूदियां च शनिश्चरवार है, मुसलमाना च शुक्रवार है, ते सिखां विच
ਉਹ ਅਸੀਂ ਵੀ ਕਈ ਭੋਲੇ ਪਾ ਕੇ ਨੇ ਜੀ ਐਤਵਾਰ ਸ਼ਹੀਦਾਂ ਦਾ ਦਿਨ ਹੈ ਅਤੇ ਸੋਮਵਾਰ ਸ਼ਹੀਦਾਂ ਦਾ ਦਿਨ ਨਹੀਂ ਹੈ, ਮੰਗਲਵਾਰ, ਬੁੱਧਵਾਰ, ਵੀਰਵਾਰ, ਭਾਈ ਸਾਰੇ ਹੀ ਦਿਨ ਪਵਿੱਤਰ ਨੇ ਸਿੱਖਾਂ ਲਈ ਤਾਂ। ਸਿੱਖਾਂ ਲਈ ਕੋਈ ਦਿਨ ਚੰਗਾ ਨਹੀਂ, ਵਿਸ਼ੇਸ਼ ਅਤੇ ਕੋਈ ਮਾੜਾ ਨਹੀਂ। ਹਾਂ, ਗੁਰਪੁਰਬ, ਸ਼ਹੀਦੀ ਦਿਹਾੜੇ, ਜੋੜ ਮੇਲੇ, ਉਹ ਸਾਡੇ ਲਈ ਵਿਸ਼ੇਸ਼ ਤੌਰ 'ਤੇ ਨੇ, ਪਰ ਦਿਨ ਕੋਈ ਚੰਗਾ ਅਤੇ ਕੋਈ ਮਾੜਾ ਨਹੀਂ ਹੈ। ਮੁਸਲਮਾਨ ਮੰਨਦੇ ਨੇ ਵੀ ਖੁਦਾ ਨੇ ਜਦੋਂ ਸ੍ਰਿਸ਼ਟੀ ਬਣਾਈ ਅਤੇ ਕਹਿੰਦੇ ਨੇ ਉਹਨੇ ਸੱਤਾਂ ਦਿਨਾਂ 'ਚ ਬਣਾਈ ਅਤੇ ਉਹਨੇ ਜਾ ਕੇ ਛੇਆਂ ਦਿਨਾਂ ਦੇ ਵਿੱਚ ਬਣਾਈ ਅਤੇ ਸੱਤਵੇਂ ਦਿਨ ਆਰਾਮ ਕੀਤਾ। ਈਸਾਈ ਵੀ ਇਵੇਂ ਕਹਿੰਦੇ ਨੇ, ਯਹੂਦੀ ਵੀ ਇਵੇਂ ਕਹਿੰਦੇ ਨੇ। ਯਹੂਦੀ ਕਹਿੰਦੇ ਸਨ ਕਿ ਖੁਦਾ ਨੇ ਸ਼ੁੱਕਰਵਾਰ ਤੋਂ ਬਣਾਉਣੀ ਸ਼ੁਰੂ ਕੀਤੀ ਹੈ ਅਤੇ ਸ਼ਨਿਚਰਵਾਰ ਜਾ ਕੇ ਉਹਨੇ ਆਰਾਮ ਕੀਤਾ ਹੈ। ਈਸਾਈਆਂ ਨੇ ਕਿਹਾ ਵੀ ਅਸੀਂ ਇਹਨਾਂ ਤੋਂ ਅੱਡ ਕਰਨਾ, ਉਹਨਾਂ ਨੇ ਕਿਹਾ ਜੀ ਉਹਨੇ ਸੋਮਵਾਰ ਤੋਂ ਸ਼ੁਰੂ ਕੀਤੀ ਬਣਾਉਣੀ ਅਤੇ ਸ਼ਨਿਚਰਵਾਰ ਤੱਕ ਉਹਨੇ ਮਨੁੱਖ ਬਣਾ ਦਿੱਤਾ ਅਤੇ ਐਤਵਾਰ ਨੂੰ ਫਿਰ ਉਹਨੇ ਆਰਾਮ ਕੀਤਾ। ਮੁਸਲਮਾਨਾਂ ਨੇ ਕਿਹਾ ਅਸੀਂ ਇਹਦੇ ਤੋਂ ਥੋੜ੍ਹਾ ਜਿਹਾ ਦਿਨ ਹੋਰ ਵੱਖਰਾ ਕਰਨਾ, ਉਹਨਾਂ ਨੇ ਕਿਹਾ ਜੀ ਵੀਰਵਾਰ ਤੋਂ ਸ਼ੁਰੂ ਕੀਤਾ ਸੀ ਕੰਮ ਅਤੇ ਜਾ ਕੇ ਸ਼ੁੱਕਰਵਾਰ ਫਿਰ ਅੱਲਾ ਨੇ ਆਰਾਮ ਕੀਤਾ। ਉਹ ਥੱਕ ਗਿਆ ਸੀ ਬਣਾਉਂਦਾ ਬਣਾਉਂਦਾ। ਉਹ ਗੁਰਮਤਿ ਦੇ ਵਿੱਚ ਐਸਾ ਨਹੀਂ ਹੈ। ਗੁਰਮਤਿ ਦੇ ਵਿੱਚ ਕੀ ਹੈ ਭਲਾ, ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਛੇ ਦਿਨ ਨਹੀਂ ਲੱਗਦੇ। ਛੇ ਦਿਨ ਉਹ ਕੋ ਮਿਸਤਰੀ ਨਹੀਂ ਹੈ ਵੀ ਇੱਟਾਂ ਲੈ ਕੇ, ਕਾਂਡੀ ਤੇਸੀ ਲੈ ਕੇ ਕੰਧਾਂ ਕੱਢਦਾ ਫਿਰਦਾ ਹੈ। ਉਸ ਵਾਹਿਗੁਰੂ ਦੇ ਪਰਮੇਸ਼ਰ ਦੇ ਅੱਖ ਚਮਕਣ ਦੇ ਵਿੱਚ ਹੀ ਸਾਰਾ ਕੁਝ ਬਣ ਜਾਂਦਾ ਅਤੇ ਅੱਖ ਚਮਕਣ 'ਚ ਹੀ ਨਾਸ ਹੋ ਜਾਂਦਾ। ਹਰਨ ਭਰਨ ਜਾਕਾ ਨੇਤਰ ਫੋਰ, ਤਿਸਕਾ ਮੰਤਰ ਨਾ ਜਾਣੈ ਹੋਰ। ਗੁਰੂ ਨਾਨਕ ਸਾਹਿਬ ਜੀ ਨੇ ਇਹਨਾਂ ਨੂੰ ਸਮਝਾ ਕੇ ਆਖਿਆ ਸੀ, ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ, ਜਾ ਕਰਤਾ ਸਿਰ ਠੀਕ ਸੋਈ। ਭਾਈ ਕਿਹੜੇ ਦਿਨ ਉਹਨੇ ਬਣਾਈ ਹੈ ਇਹ ਉਹ ਆਪ ਹੀ ਜਾਣਦਾ, ਤੁਸੀਂ ਅਟਕਲ ਪੱਚੂ ਨਾ ਲਾਓ ਵੀ ਉਹਨੇ ਸ਼ਨਿਚਰਵਾਰ ਆਰਾਮ ਕੀਤਾ, ਕਿਸੇ ਨੇ ਕਿਹਾ ਐਤਵਾਰ, ਕਿਸੇ ਨੇ ਕਿਹਾ ਸ਼ੁੱਕਰਵਾਰ। ਤੋ ਹੋਲੀਡੇ ਦਾ ਮਤਲਬ ਕੀ? ਆਪਾਂ ਕਹਿੰਦੇ ਛੁੱਟੀ, ਸਪਸ਼ਟ ਜਿਹਾ ਮਤਲਬ ਹੈ ਹੋਲੀ ਮੈਨੇ ਪਵਿੱਤਰ, ਡੇ ਮੈਨੇ ਦਿਨ। ਉਹ ਕਹਿੰਦੇ ਪਵਿੱਤਰ ਦਿਨ ਹੈ, ਸਬਤ ਦਾ ਦਿਨ ਹੈ, ਪਵਿੱਤਰ ਦਿਨ ਹੈ। ਇਸ ਦਿਨ ਕੋਈ ਕੰਮ ਨਹੀਂ ਕਰਨਾ, ਕੇਵਲ ਆਪਣੇ ਭਗਵਾਨ ਦੀ ਇਬਾਦਤ ਕਰਨੀ ਹੈ। ਆਪਾਂ ਨੂੰ ਕੋਈ ਕਿਹਾ ਮਹਾਰਾਜ ਨੇ ਵੀ ਫਲਾਨੇ ਦਿਨ ਤੁਸੀਂ ਕੋਈ ਕੰਮ ਨਹੀਂ ਕਰਨਾ ਅਤੇ ਕੇਵਲ ਉਹ ਦਿਨ ਭਗਤੀ ਕਰਨੀ ਹੈ? ਸਤਿਗੁਰਾਂ ਨੇ ਕਿਹਾ ਪਹਿਲਾਂ ਕਿਰਤ ਕਰੋ, ਫਿਰ ਨਾਮ ਜਪੋ ਅਤੇ ਵੰਡ ਕੇ ਛਕੋ। ਕਿਰਤ ਪਹਿਲੇ ਨੰਬਰ 'ਤੇ ਹੈ। ਕੋਈ ਦਿਨ ਚੰਗਾ ਨਹੀਂ, ਕੋਈ ਦਿਨ ਮਾੜਾ ਨਹੀਂ। ਤੋ ਸਾਧ ਸੰਗਤ ਜੀ, ਉਹ ਜੁੰਮੇ ਵਾਲੇ ਦਿਨ ਇਕੱਠੇ ਹੋ ਕੇ ਕਿ ਇਸ ਦਿਨ ਕੰਮ ਕੋਈ ਨਹੀਂ ਕਰਨਾ ਅਤੇ ਇਸ ਦਿਨ ਕੇਵਲ ਅੱਲਾਹ ਦੀ ਇਬਾਦਤ ਕਰਨੀ ਹੈ। ਤੋ ਬਾਦਸ਼ਾਹ ਜੁੰਮੇ ਦੀ ਨਮਾਜ਼ ਪੜ੍ਹਨ ਵਾਸਤੇ, ਜਿਵੇਂ ਆਪਣੇ ਵਿੱਚ ਵੀ ਇਹ ਬਣ ਗਿਆ ਹੋਇਆ ਹੈ ਨਾ, ਜਿਵੇਂ ਮੁਸਲਮਾਨਾਂ 'ਚ ਹੈ ਵੀ ਉਹ ਕਹਿੰਦੇ ਨੇ ਵੀ ਜਿਹੜਾ ਬੰਦਾ ਅੰਦਰੋਂ ਕੱਚਾ ਹੁੰਦਾ ਨਾ, ਉਹ ਜੁੰਮੇ ਦੇ ਜੁੰਮੇ ਨਮਾਜ਼ ਪੜ੍ਹਨ ਚਲਾ ਜਾਂਦਾ ਹੈ ਅਤੇ ਬਾਕੀ ਦਿਨ ਨਹੀਂ ਪੜ੍ਹਦਾ। ਅਤੇ ਆਪਾਂ ਕੀ ਕਰਦੇ ਹਾਂ? ਆਪਾਂ ਸੰਗਰਾਂਦ ਵਾਲੇ ਦਿਨ ਮੱਥਾ ਟੇਕਣ ਆ ਜਾਂਦੇ ਹਾਂ ਅਤੇ ਬਾਕੀ ਮਹੀਨਾ ਬਾਬਾ ਜੀ ਹੁਣ ਇਹਦੇ ਵਿੱਚ ਹੀ ਪਾ ਲਿਓ, ਅਗਲੀ ਸੰਗਰਾਂਦ ਨੂੰ ਆਵਾਂਗੇ, ਹੁਣ ਅਸੀਂ ਇੱਥੇ ਖਲੋ ਗਏ। ਉਹ ਜੁੰਮੇ ਜੁੰਮੇ ਵਾਲੇ ਮੁਸਲਮਾਨ ਬਣ ਗਏ ਅਤੇ ਅਸੀਂ ਸੰਗਰਾਂਦੀਏ ਸਿੱਖ ਬਣ ਗਏ। ਇਸ ਲਈ ਸੰਗਰਾਂਦ ਵਾਲੇ ਦਿਨ ਵੀ ਆਓ ਪਰ ਬਾਕੀ ਦਿਨ ਵੀ ਆਈਏ, ਬਾਕੀ ਦਿਨਾਂ 'ਚ ਵੀ ਗੁਰੂ ਕੇ ਦਰਸ਼ਨ ਪਾਈਏ, ਬਾਣੀ ਪੜ੍ਹੀਏ, ਨਾਮ ਜਪੀਏ, ਸੇਵਾ ਕਰੀਏ, ਜਿੰਨਾ ਵੀ ਹੋਵੇ, 10 ਮਿੰਟ, 15 ਮਿੰਟ, ਅੱਧਾ ਘੰਟਾ, ਜਿੰਨਾ ਵੀ ਹੋਵੇ ਸੇਵਾ ਕਰੀਏ, ਸਿਮਰਨ ਕਰੀਏ। ਤੋ ਜੁੰਮੇ ਦੀ ਨਮਾਜ਼ ਪੜ੍ਹਨ ਬਾਦਸ਼ਾਹ ਸ਼ਾਹੀ ਜਿਹੜੀ ਮਸਜਿਦ ਹੈ ਦਿੱਲੀ ਦੀ, ਜਾਮਾ ਮਸਜਿਦ, ਇਹਦੇ ਵਿੱਚ ਆਇਆ। ਅੰਤਰ ਪਰਵਿਸ਼ਿਓ ਕਰਨ ਨਿਮਾਜ਼, ਉਹ ਜਦੋਂ ਅੰਦਰ ਦਾਖਲ ਹੋਇਆ ਨਮਾਜ਼ ਪੜ੍ਹਨ ਵਾਸਤੇ, ਬਹੁ ਲੋਕਨ ਕੋ ਸੰਗ ਸਮਾਜ, ਬਹੁਤ ਲੋਕਾਂ ਦੇ ਨਾਲ ਬੜੀ ਭਾਰੀ ਭੀੜ ਜੁੜੀ ਹੋਈ ਉਸ ਦਿਨ, ਖਰੇ ਭਏ ਤੂਸ਼ਣ ਹੋਏ ਸਾਰੇ, ਜਦੋਂ ਸਾਰੇ ਸਾਹਮਣੇ ਨਮਾਜ਼ ਦੀ ਨੀਅਤ ਬੰਨਣ ਵਾਸਤੇ ਚੁੱਪ ਚਾਪ ਕਤਾਰਾਂ ਵਿੱਚ ਲੱਗ ਕੇ ਖਲੋ ਗਏ ਨੇ ਸਫਾਂ ਬੰਨ ਕੇ, ਕਾਜ਼ੀ ਠਾਡੋ ਸਭਨ ਅਗਾਰੇ, ਸਾਰਿਆਂ ਦੇ ਅੱਗੇ ਜਿਹੜਾ ਸ਼ਾਹੀ ਇਮਾਮ ਸੀ ਮੌਲਾਨਾ,
ਉਹ ਖੜਾ ਹੋਇਆ। ਤਬ ਲਓ ਸਰਮਦ ਵੀ ਚੱਲ ਆਇਓ। ਇਹਨੇ ਵਿੱਚ ਸਰਮਦ ਵੀ ਆ ਗਿਆ ਮਸੀਤ ਵਿੱਚ। ਕਿਸ ਕੋ ਜਿਸ ਕੇ ਤਰਾਸ ਨਾ ਪਾਇਓ। ਤਾਂ ਕਿਸੇ ਵੱਲ ਵੇਖ ਕੇ ਡਰਿਆ ਨਹੀਂ, ਘਬਰਾਇਆ ਨਹੀਂ। ਖਰੋ ਭਇਓ ਮਹਿ ਜਿਦ ਕੇ ਆਗੇ। ਇਹਨੇ ਕੀ ਡਰਨਾ ਸੀ, ਇਹਦੇ ਵੱਲ ਵੇਖ ਕੇ ਉਹ ਸਾਰੇ ਡਰਦੇ ਸਨ ਵੀ ਕੋਈ ਪਵਾੜਾ ਪਾਉਣ ਆ ਗਿਆ, ਇਹਨੇ ਕੁਝ ਨਾ ਕੁਝ ਹੁਣ ਪਾਉਣਾ ਹੈ ਪਵਾੜਾ। ਉਹ ਆ ਕੇ ਤੇ ਸਭ ਤੋਂ ਅਗਲੀ ਸਫ ਦੇ ਵਿੱਚ ਜਾ ਕੇ ਖਲੋ ਗਿਆ। ਵਿੱਚ ਨਿਵਾਜ ਕਰਨ ਸੋ ਲਾਗੇ। ਐਨ ਭਰੇ ਹੋਏ ਦੀਵਾਨ ਵਿੱਚ, ਭਰੇ ਹੋਏ ਲੋਕਾਂ ਦੇ ਵਿੱਚ ਜਦੋਂ ਲੱਗੇ ਹਨ ਨਮਾਜ਼ ਪੜ੍ਹਨ। ਤਬ ਕਾਜ਼ੀ ਨੇ ਬਾਂਗ ਪੁਕਾਰੀ। ਉੱਚੀ ਸਾਰੀ ਕਾਜ਼ੀ ਨੇ ਜਦੋਂ ਪਹਿਲਾਂ ਸ਼ੁਰੂ ਕੀਤਾ, ਬਾਂਗ ਦਿੱਤੀ ਹੈ। ਉੱਚੀ ਕੂਕ ਅਦਕ ਮੁਖ ਮਾਰੀ। ਬਹੁਤ ਉੱਚੀ ਆਵਾਜ਼, ਅੱਜ ਕੱਲ੍ਹ ਤਾਂ ਲਾਊਡ ਸਪੀਕਰ ਨੇ, ਉਦੋਂ ਕੋਈ ਲਾਊਡ ਸਪੀਕਰ ਨਹੀਂ ਸੀ ਹੁੰਦੇ। ਉੱਚੀ ਆਵਾਜ਼ ਦੇਣੀ ਪੈਂਦੀ ਸੀ ਦੂਰ ਤੱਕ ਜਾਵੇ। ਜਦੋਂ ਕਾਜ਼ੀ ਨੇ ਦੂਰ ਤੱਕ ਆਵਾਜ਼ ਦਿੱਤੀ, ਸਰਮਦ ਵਹਿਰ ਪੁਕਾਰ ਉਚੇਰੇ। ਤਾਂ ਸਰਮਦ ਕਿਹੜਾ ਘੱਟ ਸੀ, ਉਹ ਤਾਂ ਬਾਦਸ਼ਾਹ ਨੂੰ ਪਰਵਾਹ ਹੀ ਨਹੀਂ ਸੀ ਕਰਦਾ, ਉੱਚੀ ਸਾਰੀ ਬੋਲ ਉੱਠਿਆ। ਸਭੇ ਨੂੰ ਸੁਣਾਵਤ ਭਾ ਤੇ ਸਵੇਰੇ। ਉਹ ਕਹਿੰਦਾ ਸਾਰਿਆਂ ਨੂੰ ਸੁਣਾ ਕੇ ਉੱਚੀ ਸਾਰੀ ਕਹਿੰਦਾ, ਹੋ ਕਾਜ਼ੀ ਅੰਧੇ ਮਤ ਮੰਦ। ਉਹ ਕਾਜ਼ੀ, ਓਏ ਮਤ ਦੇ, ਅਕਲ ਦੇ ਅੰਧੇ, ਭੈੜੀ ਮਤ ਵਾਲੇ। ਇਸ ਹੈ ਸੁਣਾਵਤ ਕੂਕ ਬੇਲੰਦ। ਕਿਨੂੰ ਉੱਚੀ ਉੱਚੀ ਬੋਲ ਕੇ ਸੁਣਾਉਂਦਾ ਪਿਆ, ਉਹ ਲੋਕਾਂ ਨੂੰ ਆਵਾਜ਼ ਦਿੰਦਾ ਨਾ, ਆਓ ਨਮਾਜ਼ ਪੜ੍ਹੀਏ। ਉਹ ਕਹਿੰਦਾ ਤੇਰਾ ਮਨ ਤੇ ਭੱਜਾ ਫਿਰਦਾ ਹੈ ਕਿਤੇ ਹੋਰ ਹੀ, ਤੂੰ ਲੋਕਾਂ ਨੂੰ ਕੀ ਨਮਾਜ਼ ਪੜ੍ਹਾਏਗਾ। ਇਹ ਗੱਲ ਸਾਡੇ ਤੇ ਵੀ ਲਾਗੂ ਹੁੰਦੀ ਹੈ, ਸਾਰਿਆਂ ਤੇ ਹੁੰਦੀ ਹੈ। ਕਾਜ਼ੀ ਉੱਚੀ ਬੋਲ ਕੇ ਕਹਿੰਦਾ ਆਓ ਲੋਕੋ ਰਲ ਕੇ ਨਮਾਜ਼ ਪੜ੍ਹੀਏ। ਉਹ ਕਹਿੰਦੇ ਲੋਕਾਂ ਨੂੰ ਤੇ ਸੱਦ ਰਿਹਾ ਹੈ, ਆਪਣੇ ਮਨ ਨੂੰ ਵੀ, ਇਹਨੂੰ ਵੀ ਟਿਕਾ, ਇਹ ਤੇ ਬਾਹਰ ਭੱਜਿਆ ਫਿਰਦਾ। ਇਹ ਤੇ ਉਹ ਮਨ ਵਿੱਚ ਕਈ ਕੁਛ ਚੱਲੀ ਜਾਂਦਾ ਨਾ, ਉਹ ਕਿਤੇ ਸੀਖ ਕਬਾਬ ਭੁੰਨਣਾ ਛੱਡ ਕੇ ਆਇਆ ਹੈ, ਮਨ ਤੇ ਉਹਦੇ 'ਚ ਲੱਗਾ ਪਿਆ। ਕਿਤੇ ਉਹ ਕੁਝ ਹੋਰ ਕਰਕੇ ਆਇਆ, ਮਨ ਉਹਦੇ 'ਚ ਲੱਗਾ ਪਿਆ। ਜਿਵੇਂ ਉਹ ਥਾਨਕਾ ਵਿੱਚ ਸਾਖੀ ਲਿਖੀ ਹੈ, ਸ਼ਬਦ ਪੜ੍ਹਦੇ ਹਾਂ ਨਾ ਆਪਾਂ ਸਲੋਕ, ਜੇ ਰੱਤ ਲੱਗਾ ਕੱਪੜੈ ਜਾਮਾ ਹੋਏ ਪਲੀਤ, ਜੋ ਰੱਤ ਪੀਵੈ ਮਾਨਸਾ ਤਿਨਕਿਉ ਨਿਰਮਲ ਚੀਤ। ਉਹਦੀ ਉਥਾਨਕਾ ਇਹ ਲਿਖੀ ਹੈ ਵਿਦਵਾਨਾਂ ਨੇ ਕਿ ਨਮਾਜ਼ ਦਾ ਟਾਈਮ ਹੋ ਚੱਲਿਆ। ਕਾਜ਼ੀ ਨੇ ਆਪਣੇ ਨੌਕਰ ਨੂੰ ਪੁਕਾਰ ਕੇ ਆਖਿਆ ਕਿ ਆਹ ਜਿਹੜਾ ਕੁੱਕੜ ਹੈ ਜਿਬਾ ਕਰੋ। ਨਿਹੰਗਾ ਸਿੰਘਾਂ ਦੀ ਬੋਲੀ 'ਚੋਂ ਕੁੱਕੜ ਨੂੰ ਕਹਿੰਦੇ ਕਾਜ਼ੀ। ਕਾਜ਼ੀ ਕਿਉਂ ਕਹਿੰਦੇ, ਕੁੱਕੜ ਸਵੇਰੇ ਸਵੇਰੇ ਬਾਂਗ ਦਿੰਦਾ ਨਾ, ਅਤੇ ਕਾਜ਼ੀ ਵੀ ਸਵੇਰੇ ਸਵੇਰੇ ਮਸੀਤ 'ਚ ਬਾਂਗ ਦਿੰਦਾ, ਉਹਦਾ ਨਾਂ ਰੱਖ ਦਿੱਤਾ ਕਾਜ਼ੀ ਹੈ। ਤਾਂ ਉਹਨੇ ਕਿਹਾ ਇਹਨੂੰ ਹਲਾਲ ਕਰ, ਮੈਂ ਨਮਾਜ਼ ਪੜ੍ਹਾ ਕੇ ਆਇਆ ਅਤੇ ਆਉਂਦਿਆਂ ਨੂੰ ਤਿਆਰ ਕਰ ਛੱਡੀ। ਉਹ ਜਦੋਂ ਨੌਕਰ ਲੱਗਾ ਉਹਨੂੰ ਵੱਢਣ ਗਰਦਨ, ਉਹ ਹੁਣ ਉਹਦੀ ਜਾਨ 'ਤੇ ਬਣ ਆਈ ਆ ਨਾ ਮੁਰਗੇ ਦੇ, ਉਹਦੇ ਕੋਲੋਂ ਛੁੱਟ ਕੇ ਭੱਜਾ। ਉਹ ਖੂਨ ਜਿਹੜਾ ਸੀ ਨਾ ਉਹ ਚਾਰ ਚੁਫੇਰੇ ਫੈਲਿਆ, ਕਾਜ਼ੀ ਦੇ ਚੋਲੇ 'ਤੇ ਉਹਦੇ ਛਿੱਟੇ ਪੈ ਗਏ। ਕਾਜ਼ੀ ਨੇ ਉਸੇ ਵੇਲੇ ਆਖਿਆ ਅਸਤਗਫਿਰੁੱਲਾਹ, ਮੇਰੇ ਛਿੱਟੇ ਪੈ ਗਏ ਨੇ, ਮੈਨੂੰ ਜਾਮਾ ਬਦਲਣਾ ਪੈਣਾ, ਵਜ਼ੂ ਕਰਨਾ ਪੈਣਾ, ਟਾਈਮ ਹੋ ਗਿਆ ਨਮਾਜ਼ ਦਾ। ਉਹਨੇ ਦਵਾ ਦਵ ਕੁੜਤਾ ਲਾਇਆ, ਸੁੱਟਿਆ, ਨਵਾਂ ਕੁੜਤਾ ਪਾਇਆ, ਵਜ਼ੂ ਕੀਤਾ। ਜਦੋਂ ਲੰਘਦਾ ਸੀ ਨਾ ਤਾਂ ਮਹਾਰਾਜ ਜੀ ਪੁਕਾਰ ਕੇ ਕਹਿੰਦੇ ਨੇ, ਜੇ ਰੱਤ ਲੱਗੈ ਕੱਪੜੈ ਜਾਮਾ ਹੋਏ ਪਲੀਤ, ਜੋ ਰੱਤ ਪੀਵੈ ਮਾਨਸਾ ਤਿਨਕਿਓ ਨਿਰਮਲ ਚੀਤ। ਕਾਜ਼ੀ ਸਾਹਿਬ, ਚਾਰ ਛਿੱਟਾਂ ਖੂਨ ਦੀਆਂ ਤੇਰੇ ਕੱਪੜੇ 'ਤੇ ਪਈਆਂ, ਤੂੰ ਕਿਹਾ ਜਾਮਾ ਪਲੀਤ ਹੋ ਗਿਆ ਹੈ, ਇਹ ਜਾਮਾ ਲੈ ਕੇ ਮਸੀਤ ਵਿੱਚ ਨਹੀਂ ਜਾਣਾ, ਅਤੇ ਜਿਹੜਾ ਜਿਉਂਦੇ ਲੋਕਾਂ ਦਾ ਖੂਨ ਪੀ ਵੀ ਜਾਂਦਾ, ਜ਼ੁਲਮ ਕਰੀ ਜਾਂਦਾ, ਰਿਸ਼ਵਤਾਂ ਲਈ ਜਾਂਦਾ, ਪਾਪ ਕਮਾਈ ਜਾਂਦਾ, ਇਹ ਮਨ ਲੈ ਕੇ ਮਸੀਤ ਵਿੱਚ ਚਲੇ ਜਾਈਦਾ, ਇਹ ਰੱਬ ਦੇ ਘਰ ਵਿੱਚ ਪ੍ਰਵਾਨ ਹੋ ਜਾਏਗਾ। ਤਾਂ ਇਵੇਂ ਮਹਾਰਾਜ ਨੇ ਸੁਲਤਾਨਪੁਰ ਲੋਧੀ ਵੀ ਕੌਤਕ ਕੀਤਾ। ਜਦੋਂ ਹੋਕਾ ਦਿੱਤਾ, ਨਾ ਕੋ ਹਿੰਦੂ ਨਾ ਮੁਸਲਮਾਨ। ਉਹਨਾਂ ਨੇ ਕਿਹਾ ਜੀ ਹਿੰਦੂਆਂ ਦਾ ਤਾਂ ਨਹੀਂ ਸਾਨੂੰ ਪਤਾ, ਪਰ ਅਸੀਂ ਤਾਂ ਹਾਂ ਪੱਕੇ ਮੁਸਲਮਾਨ, ਅਤੇ ਤੁਸੀਂ ਫਿਰ ਜੇ ਇਸ ਗੱਲ 'ਤੇ ਆਏ ਹੋ, ਜੇ ਕਹਿੰਦੇ ਹੋ ਨਾ ਹੀ ਕੋਈ ਹਿੰਦੂ ਹੈ ਨਾ ਮੁਸਲਮਾਨ ਹੈ, ਆਓ ਫਿਰ ਸਾਡੇ ਨਾਲ ਚੱਲੋ, ਅਸੀਂ ਤੁਹਾਨੂੰ ਦੱਸਦੇ ਹਾਂ ਅਸੀਂ ਪੱਕੇ ਮੁਸਲਮਾਨ ਹਾਂ, ਇਮਾਨ ਵਾਲੇ ਹਾਂ, ਸਾਡੇ ਨਾਲ ਮਸੀਤ ਵਿੱਚ ਚੱਲੋ, ਨਮਾਜ਼ ਪੜ੍ਹੋ। ਸਤਿਗੁਰੂ ਜੀ ਨੇ ਜਾਣਾ ਪ੍ਰਵਾਨ ਕਰ ਲਿਆ। ਇਹਦਾ ਸਿੱਧਾ ਸਿੱਧਾ ਮਤਲਬ ਇਹ ਸੀ, ਜੇ ਉਹ ਨਾਲ ਨਮਾਜ਼ ਪੜ੍ਹਨਗੇ, ਮਤਲਬ
इस्लाम कबूल कर लिया, मुसलमान बन जाएंगे। बड़े लोग रोन लग पे, दुखी हो गए। एक सेवक भज के गया, धन बेबे नानकी जी तुहाडे वीर नू मसीत विच लै चले ने, अज उन्होंने नानक नू मुसलमान कर लेना। बेबे जी मुस्कुरा के कहिंदे ने, उन्हां नू कोई नहीं जमया जिहड़ा अपने मगर ला लै, उह ते सारे जगत नू अपने मगर लाउण आए ने। मेरे वीर नू कौन अपने मगर ला लेगा। जदों उन्होंने वापस भेजिया, जा के पता कर होया कि बड़ी भीड़ जमा, हजारां दी भीड़। लोग कहिंदे ने अज नानक नू मुसलमान बना लेना है, ते अंदर की हुंदा पिया। वह बन के खलो गए कतारां, जदों लगे ने नमाज पढ़न, सतगुरु जी नाले काजी वाल वेखण नाले मुस्कुराउण, नाले सुल्तान वाल वेखण नाले मुस्कुराउण, उन्हां नू गुस्सा आई जावे। मूहों ते पढ़न बिस्मिल्लाह अर्रहमान रहीम अलहमदुलिल्लाह रब्बे आलमीन वाई अका ना बदू वाई अका नस्तईन, ते अंदरों अंदरों की कहन। नमाज पढ़ लैन दे, फिर तैनू दसदे आ, तू साडे वल वेख के हसदा है, नमाज पूरी करिए फिर तैनू दसदे आ। सात संगत जी अंदरों अंदरों तां ओह गुस्से विच क्रोध विच उबली जाण, ते बारों बार आखी जाण मालिके यौमेदीन, बारों बारों आखी जान आमीन। वो जिवें किवें करके ना दवा दव, जिदा आपां वी नहीं कई वारां करदे, छेती छेती जपजी साहिब पूरा कर लो। उन्हां छेती छेती नमाज पढ़ी काली काली, ते अंदर वाला गुस्सा उबल रहा सी। नानक दे गल पै जाइए, आखन लगे साडे नाल वादा कीता सी नमाज पढ़नी, नमाज की पढ़नी सी, तुसीं ते साडे वल वेख के मुस्कुराउंदे हसदे रहे, सानू मखौल करदे रहे। महाराज ने आख्या, भाई नमाज तो असी पढ़नी चाहते सां, पर असी नमाज किहदे नाल पढ़दे, तुसी ते नमाज पढ़दे ही नहीं सी। उन्हां नू होर गुस्सा चढ़ गया, धप चढ़ गया पूरा। वह कहिंदे तुहाडे सामने पढ़ी, तुहाडे सामने असी जिहड़ा सिजदा कीता, तुहाडे सामने असी जिहड़ा रुकू कीता, तुहाडे सामने असी आ सारा कुछ करदे पए सां। महाराज जी कहिंदे ने, हाँ तुसा सिर जरूर नवाया सी, गोडे धरती ते लाए सन, इधर इधर सिर फेरिया सी, पर ये केवल शरीर दी किरिया सी, ये शरीर दी उठक बैठक सी, मन करके ता तुसा नमाज पढ़ी नहीं। गुस्से विच आके सुल्तान कहिंदा है, क्यों नहीं नमाज पढ़ी, तुहाडे सामने पढ़ी है। महाराज जी कहिंदे ने, मन करके नहीं पढ़ी। वह कहिंदा फिर मन करके दसो मैं कित्थे सां। महाराज ने आख्या, मन तुहाडा काबल कंधार दी मंडी दे विच घोड़े लभदा फिरदा सी। ओह मन च चली जांदी सी भी घोड़े नवें लियाउणे ने, जिवें आपां नूं हुंदा है ना भी नवीं कार नवां मोटरसाइकल। उहने कहा घोड़े पुराने हो गए, बुढ़े हो गए ने, घोड़े नवें लियाउणे ने, आप जावां कि किसे नूं कल्लां किसे नूं कल्लां, ते पता नहीं चंगे घोड़े लियाएगा कि वेख के नहीं लियाएगा। तो मन उत्ते भज्जा फिरदा सी, वह हैरान हो गया मेरे मन की बुझ लई। काजी ने गुस्से विच आके कहा, मेरे नाल पढ़ दिओ। हजूर आखन लगे, काजी साहब नमाज विच ते तुहाडा मन भी नहीं सी। उन्हें फिर पुछया, फिर मेरा मन कित्थे सी, दसो का भला। महाराज जी कहिंदे ने, तुहाडा मन अपने घर दे विच नवीं सूई घोड़ी दी वशेरी वल सी, किते ओ खूह विच डिग के मर ना जावे। मेरे मुंडे नलायक ने, पता नहीं उन्हूं बन्निया होना कि खुला छड्डिया होना है, किते खुला छड्डिया होया ते खूह च डिग के ना मर जाए। तैनूं काली सी, मैं दवा दवा नमाज पढ़ा ते जा के ओ घोड़े दी वशेरी संभ। ए अपने नाल भी वापरदा जे बंदा कई वार आउंदा गुरु घर दर्शन करन, मैं घड़ी बह के नाम जपांगा, बाणी पढ़ांगा, कथा सुनांगा, जिवें मत्था टेक के बहिंदा है, ये भैड़ा मन अंदरे अंदर शक पैदा कर दिंदा, पता नहीं मैं मोटरसाइकल नूं जां गड्डी नूं लॉक लाया कि नहीं लाया, कि चेता तो नहीं भुल गया, वो फिर की बाणी पढ़नी सी उन्हें। फिर मन तो उधर भजदा गड्डी वल मोटरसाइकल वल बाहर नूं दौड़दा है, तो जदों उत्थे जा के वेंदा तो लॉक तो लगा ही सी। वो मन की कार सतानी है, उन्हें इनू धू के बाहर खड़ना सी किसी तरह। एक बार चला गया, हुण मुड़ के नहीं आउंदा,
फिर कहिंदा चल हुण फिर किसे दिन आवांगे फिर बाणी पढ़ांगे वो पता नहीं दिन आउणा वी है कि नहीं आउणा। तो जदों सुल्तान दौलत खां ने यह गल सुनी ते आख्या काजी साहब हुण झूठ ना बोलियो मुकरियो ना कि यह गल सच है कि तुहाडा मन इस चिंता विच फसिया सी। काजी ने नीवी पा लई हाँ है ता सच मन मेरा इत्थे नहीं सी। चार चफेरे हाहाकार मच गई सुल्तान धन गुरु नानक देव जी दे चरनी पै गया। जेड़े कहिंदे सन अज नानक नूं मुसलमान बना लिया जाएगा वह हैरान हो गए। वह कहिंदे ने नानक नूं ते मुसलमान नहीं बनाया बल्कि सुल्तान सिख बन गया जे गुरु नानक दा सिख बन गया। आख्या हे वली अल्लाह तू खुदा दा भेजिया होया मेरे ते कर्म कर मेरे ते मेहर कर इत्थे बहो मैं नित तुहाडे दर्शन करा मैं नित तुहाडे चरण परसा तुहाडी सेवा करा किते ना जायो इत्थे बह के मैनू दर्शन दियो लोकां नू उपदेश दियो लोकां दा भला करो। हजूर ने आख्या भाई जिते साडी सेवा लगी है असी ते जाणा हुक्म है वाहिगुरु दा असी जाणा है। तो उते भी ये घटना होई वो इस तरह सरमद फकीर ए उची सारी बांग जो काजी ने दिती ते कहिंदा ऐ अकल दे अन्ने किन्नू वाजा मारी जाना है। कबीर साहब जी का सलोक भी है ना वो कहिंदे ने काजी नू वेख्या उची उची वाजा मारदा कबीर साहब कहिंदे ओ काजी किन्नू वाजा मारदा है। काजी ने कहा अल्लाह नू वाजा मारदा हाँ अल्लाह नू। कबीर साहब कहिंदे अच्छा फिर एदा मतलब के तेरा अल्लाह बोला है उन्हूं उच्चा सुनदा लगदा है हौली बोलियां अल्लाह नूं नहीं सुनदा उच्ची बोलियां सुनदा है। तो ये बचन कबीर साहब जी ने कहे से कबीर मुल्ला मुनारे क्या चढ़ै साई ना बहरा होए जां कारण तू बांग दे दिल ही पीतर सोए वो तेरे अंदर बैठा होया ही उन्हूं उच्ची वाजा मारन की लोड़ ही कोई नहीं। कादियां उच्ची वाजा मारदा है वो ते तेरे अंदर ही है। सो इस तरह साध संगत जी ये कृपा महाराज जी ने सानू करके दसिया भाई उन्हूं वाजा अंदरे मार अंदरे वाजा मार ओ किते दूर नहीं है। जो खुदाए तेरो अत प्यारो जेड़ा खुदा अत दा प्यारा है जेड़ा सारिआं नूं प्यार करन वाला सो मम पायण तरे निहारो। वाहिगुरु सरमद तां इह सरमद ही कह सकदा जां बुल्ले शाह कह देगा बुल्ले शाह भी उहदे अद्धक च ही आउणा है पर जो सरमद है उह सरमद ही है उह नहीं होर किसे ने बन जाणा। वह कहिंदा तू उच्चे मनारे ते चढ़ के उच्ची आवाजा दे के अल्लाह अल्लाह पुकारदा है ते मैं जो माड़ी जी नीवी पाउना ते मैनू अपने पैरां दे विच ही अल्लाह दिस पैंदा है। कूक कूक नित शुशोर है तू ते कूक कूक के भी खाली रह गया बिना बताए हाथ ना लहै बिना बताए हाथ ना रह जिन्ना चिर पूरा मुर्शद दसे ना ਉਹਨਾਂ ਚਿਰ ਅੱਲਾ ਨਹੀਂ ਹੱਥ ਆਉਂਦਾ। ਕਿਤਕ ਖਰੇ ਉਮਰਾਵ ਸੁਨੰਤੇ ਉਹਦੇ ਕਿੰਨੇ ਜਿਹੜੇ ਕਲੋਤੇ ਸਨ ਉਮਰਾਵ ਵਜ਼ੀਰ ਉਹਨਾਂ ਨੇ ਸੁਣ ਲਿਆ ਅਪਰ ਲੋਕ ਗਨ ਮਿਲ ਚਿਤਵੰਤੇ ਹੋਰ ਵੀ ਬਹੁਤ ਸੁਣ ਕੇ ਬੜੇ ਡਰ ਗਏ ਘਬਰਾ ਗਏ ਵੀ ਇਹ ਕੀ ਬੋਲ ਦਿੱਤਾ ਹੈ। ਕਹੇ ਕਹਾਂ ਸਰਮਦ ਤੂੰ ਬੌਲਾ ਉਹ ਕਹਿੰਦੇ ਸਰਮਦ ਤੂੰ ਕਮਲਾ ਹੋ ਗਿਆ ਪਾਗਲ ਹੋ ਗਿਆ ਹੈ ਸੁਣਹਿ ਸ਼ਾਹ ਕਰ ਦੇ ਬਹੁ ਹੌਲਾ ਜੇ ਬਾਦਸ਼ਾਹ ने सुन लिया तेरी गर्दन उड़ा देगा। शरा बहर हिर है कै सुने शरीयत दे राज दे विच एते किसे ने सुन लिया तेनू वेख लिया रिस कर तात्काल तेहे हन उसे वेले तेनू मार दिता जावेगा। पलो बुरो लख है ना दरवेश ना भला ते ना बुरा दरवेश जेड़ा है ना ओ ना भला ना बुरा वेख्या जाना अजमत को जान है ना विशेष इस करके
तेरी अजमत नूं भी किसे नहीं जानना, तू की चीज है। कहे सरमद काश नहीं हमारा, सरमद कहिंदा है मेरा की है, मैनू की परवाह किसे गल दी। कहां शाहो कर सक है बिगारा, ते की है बादशाह मेरा कुछ बिगाड़ सके। तन आदक की ममता नासी, तन आदक दी ममता मेरी नास हो गई है, मेरा भावे पुरजा पुरजा कट दियो, पोरी पोरी कर दियो, मैनू कोई परवाह नहीं। दंड उचित काछ रख है ना पासी, वाकई जेड़े ब्रह्म ज्ञानी गुरमुख हुंदे ना, नाम दे रंग विच रंगे, जालम जुलम कर करके थक जांदा है, पर ओ जेड़े रब दे प्यारे ने, ओ जुलम सह सह के भी चीका नहीं मारदे, ओ जुलम सह के भी कहिंदे तेरा किया मीठा लग है, हर नाम पदार्थ नानक मांगे। जालम कुट कुट के थक जांदा, ओ कुट खा के भी जकारे लाउंदे, ऐसे गुरमुख ऐसे रब दे प्यारे। तद नौरंग निकसियो बार पौर, औरंगजेब इस तरह साध संगत जी निकलिया जिस वेले दरवाजे राही बार, करियो सुनावण को तिस ठौर, किसे ने जाके चुगली ला दिती भी आ हुणे हुणे सरमद ने आ गल कीती है। पैरन तरे खुदाए बतावे, कहिंदा खुदा ते मेरे पैरां थले है, उने खुदा दी अल्लाह दी तौहीन कीती है। तुम ते तनक तरास नह पावे, ए बादशाह सलामत तेरे कोलों भी ये भोरा भी नहीं डरदा। कठोर कीन मत अंध, इन्ना क ज्यादा मतमंद कठोर दिल वाला है औरंगजेब, इन फिर गुस्सा आया, इन्हें हुक्म कीता गिरहो कैद पाए बहो बंद, बंद लो फिर पा दियो इहदे पैरां च बेड़ियां ते हत्थां च हत्थ कड़ियां। पायण अर हाथन मह पावो, जो हाथ बन दिते ते जदों पैरां च बेड़ियां पा दित्तियां। गरीब तौक कर तरै बिठावो, गरीब दी गर्दन विच तौक पा के इनू बन लो ते कैद खाने पा दियो। इस जैसे नर दंबन धारे, एहो जिहा जिहड़ा दंभी है ना, इनू कठोर तो कठोर सजा दित्ती जावेगी। बिगर शरा ते अपर बिगारे, ए आप शरीयत तो विगड़िया होया, प्रहलाद आप विगड़िया, सब चाटड़े वगाड़े, ए आप विगड़िया ते दूजियां नू वगाड़ेगा। जब सजाए को लह बिसाला, इनू एहो जी सजा देंगे, ओ कहिंदे सन इबरत दा निशान बना देंगे, इनू लोकां दे सामने ऐसी सजा देंगे, लोक इहदे वल वेख वेख के कंबणगे, डरनगे, कहणगे आपां किते इहदे वाले हाल विच ना चले जाइए। रह है शराम है बने दुखाला, इस तरह शरीयत दे विच बड़ा दुखदाई, बहुत परेशान ए जिहड़ा रहिंदा है ना, भी शरीयत नहीं चंगी लगदी, इहनू दिओ असल दुख। कह दहो सिर को कटवाहे, इहदा सिर कटवा देंगे, पहला तसीहे दे के फिर सिर कटवा देंगे। नह बिगरह नर डर और पाहे, इहनां नूं वेख के इहदे वल लोकां नूं डर पै जाए, ते इहदे वल वेख के होर कोई ना विगड़े। गयो दुर्ग मह कह इम शाहू, इस तरह कह के बादशाह दुर्ग किले विच चला गया। सरमद गए ओ कैद के माहू, सरमद नू पकड़ लिया, कैद कर लिया है। नहीं खेद को मन में ठाना, मन दे विच कोई खेद नहीं कीता, मन दे विच भोरा जिन्ना भी ओदे पै नहीं, डर नहीं। आत्म ज्ञान महद सुख वाना, ओ ते आत्म ज्ञानी है, अंदर ओदे आनंद ही आनंद है। जिम छूटे ओ तिम बंधन माहे, ओ जिद्दां दा बाहर फिरदा सी ओदां दा ही अंदर तुरिया फिरदा। कहै निशंग त्रास किस नाहे, ओनू कोई किसे दा डर ते कोई भय इत्यादिक नहीं है। दोहरा तीन दिवसन मह दूत एक दिल्ली पुर मैं आए, ओना दिनां दे विच दिल्ली दे साध संगत जी शहर विच राजधानी दे विच एक दूत आया होया सी, बाहरों कितों दूर दे देश तों। रूम वलायत शाह ने लिख कर दियो पठाए, रूम वलायत इहदे तों आम तौर ते मुराद जो गिनी जांदी है ना, बड़ी विचार घोख तों बाद वो इहो ही है कि सल्तनत उस्मानिया दा जो दारुल खिलाफत सी, जिन्हों
ਕੁਸਤਨਤੁਨੀਆ ਉਹ ਕਹਿੰਦੇ ਸਨ ਉਸ ਜ਼ਮਾਨੇ ਵਿੱਚ। ਅਤੇ ਅੱਜ ਕੱਲ੍ਹ ਸਾਧ ਸੰਗਤ ਜੀ ਇਸਤੰਬੁਲ ਕਰਕੇ ਉਹਨੂੰ ਜਾਣਦੇ ਆ। ਇਸਤੰਬੁਲ ਜਿਹੜਾ ਸ਼ਹਿਰ ਸੀ ਜਿਹਨੂੰ ਅੰਗਰੇਜ਼ੀ ਵਿੱਚ ਕਹਿੰਦੇ ਨੇ ਓਟੋਮਨ ਅੰਪਾਇਰ, ਉਹਨੂੰ ਰੂਮ ਦੇਸ਼ ਕਹਿੰਦੇ ਕਿਉਂਕਿ ਰੂਮ ਰੋਮ ਤੋਂ ਬਣਿਆ ਅਤੇ ਰੋਮ ਜਿਹੜਾ ਸੀ ਪੁਰਾਣਾ ਇਟਲੀ ਦੇ ਵਿੱਚ ਉਹਦੇ ਰਾਜ ਦੇ ਦੋ ਹਿੱਸੇ ਬਣ ਗਏ ਸਨ, ਇੱਕ ਈਸਟਰਨ ਰੋਮਨ ਅੰਪਾਇਰ ਇੱਕ ਵੈਸਟਰਨ ਰੋਮਨ ਅੰਪਾਇਰ। ਜਿਹੜਾ ਈਸਟਰਨ ਰੋਮਨ ਅੰਪਾਇਰ ਸੀ ਉਹਨੂੰ ਬਾਇਜ਼ੰਟੀਨ ਕਹਿੰਦੇ ਸਨ, ਮਗਰੋਂ ਮੁਸਲਮਾਨਾਂ ਨੇ ਉਹਨੂੰ ਜਿੱਤ ਲਿਆ ਅਤੇ ਉਹਦੇ ਇਲਾਕੇ ਸਾਰੇ ਹੀ ਹੌਲੀ ਹੌਲੀ ਇਹਨਾਂ ਦੇ ਕਬਜ਼ੇ 'ਚ ਆ ਗਏ, ਪਰ ਉਹਨੂੰ ਰੂਮ ਵਿਲਾਇਤ ਕਹਿੰਦੇ ਸਨ ਆਪਣੇ ਇੱਧਰ ਹਿੰਦੁਸਤਾਨ ਦੇ ਵਿੱਚ। ਤਾਂ ਮੁਰਾਦ ਇਹੀ ਹੈ, ਔਰੰਗਜ਼ੇਬ ਦੇ ਕੋਲ ਮੁਸਲਮਾਨ ਰਾਜੇ ਦਾ ਭੇਜਿਆ ਦੂਤ ਆਇਆ, ਉਹ ਕਿਹੜਾ ਮੁਸਲਮਾਨ ਰਾਜਾ ਹੈ ਜਿਹੜਾ ਰੂਮ ਵਿਲਾਇਤ ਦਾ ਰਾਜਾ। ਤਾਂ ਉਹ ਇਸਤੰਬੁਲ ਤੋਂ ਚੱਲ ਕੇ ਆਇਆ ਸੀ, ਇਹ ਸਾਧ ਸੰਗਤ ਜੀ ਤਕਰੀਬਨ 17ਵਾਂ ਸੁਲਤਾਨ ਸੀ ਉਸਮਾਨੀਆਂ ਦਾ। ਚੌਪਈ ਸ਼ੁਕਰ ਸਬਰ ਦੋ ਨਾਮ ਜੋ ਕਹੈ, ਉਹਨੇ ਕਿਹਾ ਕਿ ਇੱਕ ਸ਼ੁਕਰ ਤੇ ਇੱਕ ਸਬਰ ਇਹ ਦੋ ਜੋ ਚੀਜ਼ਾਂ ਹਨ। ਕਹਾ ਮਾਇਨਾ ਇਨਕੋ ਹੈ, ਇਹਦਾ ਮਾਇਨਾ ਕੀ ਹੈ, ਇਹਦਾ ਮਤਲਬ ਕੀ ਹੈ, ਇਹਦਾ ਮਾਇਨਾ ਦੱਸਣਾ ਕਰੋ ਸਾਨੂੰ। ਬੂਝਣ ਹੇਤ ਨੁਰੰਗੇ ਪਾਸ, ਇਹ ਪੁੱਛਣ ਵਾਸਤੇ ਔਰੰਗਜ਼ੇਬ ਦੇ ਕੋਲ। ਹੋਏ ਜਥਾਰਥ ਕਰਹੋ ਪਰਗਾਸ, ਜਥਾਰਥ ਜਿਸ ਪ੍ਰਕਾਰ ਵੀ ਤੁਹਾਡੇ ਵਿਦਵਾਨਾਂ ਦੇ ਪਾਸੋਂ ਹੋਵੇ ਸਾਨੂੰ ਇਹਦੀ ਜਿਹੜੀ ਹੈ ਉਹ ਅਧਿਆਤਮਕ ਸ਼ਬਦ ਸ਼ਾਬਦਿਕ ਨਹੀਂ ਅਧਿਆਤਮਕ ਅਨੁਭਵ ਦੀ ਜਿਹੜੀ ਵਿਆਖਿਆ ਹੈ ਉਹ ਦੱਸਣਾ ਕਰੋ। ਨਹੀਂ ਮਹਿਨਾ ਇਨ ਤੇ ਆਵੈ, ਇਹਦੇ ਜਿਹੜੇ ਆਤਮਕ ਅਰਥ ਨੇ ਨਾ ਅਨੁਭਵੀ ਅਰਥ ਉਹ ਸਾਡੇ ਬਾਦਸ਼ਾਹ ਨੂੰ ਕੋਈ ਵੀ ਚੰਗੇ ਨਹੀਂ ਲੱਗੇ। ਤਉ ਸਰਮਦ ਇੱਕ ਸੰਤ ਕਹਾਵੈ, ਅਸੀਂ ਸੁਣਿਆ ਹੈ ਇੱਕ ਪਹੁੰਚਿਆ ਹੋਇਆ ਫਕੀਰ ਹੈ ਸੂਫੀ ਸਰਮਦ ਜਿਸ ਦਾ ਨਾਮ ਹੈ। ਇਸ ਤੇ ਬੁੱਝੋ ਭਲੇ ਵਿਚਾਰ, ਉਹਦੇ ਕੋਲੋਂ ਬੁੱਝੋ ਉਹਦੇ ਕੋਲੋਂ ਸੁਣੋ ਉਹਦੇ ਕੋਲੋਂ ਪੁੱਛੋ ਭਲਾ ਜਿਹੜਾ ਸਰਮਦ ਹੈ ਉਹ ਕੀ ਉੱਤਰ ਦਿੰਦਾ ਹੈ। ਲਿਹੋ ਮਾਇਨਾ ਜੋ ਹੋਏ ਸਾਹਰ, ਉਹਦੇ ਕੋਲੋਂ ਇਹਦਾ ਨਿਚੋੜ ਲਈਏ ਕਿ ਉਹ ਇਹਦਾ ਕੀ ਅਰਥ ਕੱਢਦਾ ਆਤਮਕ ਤੌਰ ਤੇ। ਸੋ ਦਿੱਲੀ ਮਹਿ ਆਣ ਪਰਵੇਸ਼ਾ, ਉਹ ਦਿੱਲੀ ਦੇ ਵਿੱਚ ਆਣ ਪ੍ਰਵੇਸ਼ ਹੋਇਆ ਇਹ ਜਿਹੜਾ ਦੂਤ ਸੀ। ਡੇਰਾ ਕੀਨਸ ਪਿਖਿਓ ਅਸ਼ੇਸ਼ਾ, ਇੱਕ ਯੋਗ ਅਸਥਾਨ ਤੇ ਇਹਦਾ ਡੇਰਾ ਕਰਵਾ ਦਿੱਤਾ ਗਿਆ। ਬਹੁਰ ਸ਼ਾਹੀ ਕੈ ਨਿਕਟ ਪਧਾਰਾ, ਫੇਰ ਇਹਨੂੰ ਬਾਦਸ਼ਾਹ ਔਰੰਗਜ਼ੇਬ ਦੇ ਸਾਹਮਣੇ ਪੇਸ਼ ਕੀਤਾ ਗਿਆ। ਮੁਲਾਕਾਤ ਕਰ ਹੇਤ ਉਚਾਰਾ, ਮੁਲਾਕਾਤ ਕਰਨ ਵਾਸਤੇ ਇਹਨੇ ਸਾਰਾ ਬੇਨਤੀ ਕੀਤੀ। ਹਜ਼ਰਤ ਜਸ ਤੁਮਰੋ ਬਹੁ ਭਖ, ਆਖਿਆ ਹਜ਼ਰਤ ਆਪ ਜੀ ਦੀ ਵਡਿਆਈ ਅਸੀਂ ਬਹੁਤ ਸੁਣੀ ਹੈ। 1400 ਉਲਮਾਵਨ ਰੱਖ, ਬਹੁਤ ਉਮਰਾਓ ਨੇ ਆਪ ਜੀ ਦੇ ਕੋਲ 1400 ਉਲਮਾ ਨੇ, ਵੱਡੇ ਵੱਡੇ ਤੁਹਾਡੇ ਕੋਲ ਬੜੇ ਬੜੇ ਆਲਮ ਫਾਜ਼ਿਲ ਪੜ੍ਹੇ ਲਿਖੇ। ਇਮ ਸੁਣ ਕੇ ਇਤ ਮੋਹੇ ਪਠਾਵਾ, ਇਸ ਗੱਲ ਕਰਕੇ ਮੈਨੂੰ ਮੇਰੇ ਬਾਦਸ਼ਾਹ ਨੇ ਤੁਹਾਡੇ ਕੋਲ ਭੇਜਿਆ ਜਿਹੜਾ ਸਾਧ ਸੰਗਤ ਜੀ 17ਵਾਂ ਸੁਲਤਾਨ ਉਸਮਾਨੀਆਂ ਦੀ ਖਿਲਾਫਤ ਦਾ ਹੋਇਆ। ਤੋ ਕਹਿਣ ਲੱਗਾ ਉਹਨੇ ਮੈਨੂੰ ਘੱਲਿਆ ਤੇ ਉਹਦਾ ਭੇਜਿਆ ਹੋਇਆ ਮੈਂ ਤੁਹਾਡੇ ਕੋਲ ਇਹਨਾਂ ਸਵਾਲਾਂ ਦੇ ਉੱਤਰ ਲੈਣ ਪਹੁੰਚਿਆ ਹਾਂ। ਸ਼ੁਕਰ ਸਬਰ ਇਹ ਨਾਮ ਜੋ ਦੋਏ, ਇਹ ਜਿਹੜੇ ਦੋ ਨਾਂ ਨੇ ਇੱਕ ਹੈ ਸ਼ੁਕਰ ਇੱਕ ਹੈ ਸਬਰ, ਇਹ ਦੋ ਜੋ ਗੱਲਾਂ ਨੇ ਇਨਕੋ ਕਹਾ ਮਾਇਨਾ ਹੋਏ, ਇਹਨਾਂ ਦਾ ਮਾਇਨਾ ਕੀ ਹੈ, ਇਹਦਾ ਅਰਥ ਇਹਦਾ ਮਤਲਬ ਕੀ ਹੈ ਜੀ। ਸੋ ਮੌਕਾ ਦੀਜੈ ਸਮਝਾਏ, ਉਹ ਕਿਰਪਾ ਕਰਕੇ ਮੈਨੂੰ ਸਮਝਾਉਣਾ ਕਰੋ ਮੈਨੂੰ ਦੱਸਣਾ ਕਰੋ ਜੀ। ਦਾਨਿਸ਼ ਵੰਦਨ ਤੇ ਕਰਵਾਏ, ਦਾਨਿਸ਼ਮੰਦਾਂ ਦੇ ਕੋਲੋਂ ਭਲੀ ਪ੍ਰਕਾਰ ਚੰਗੀ ਤਰ੍ਹਾਂ ਅਰਥ ਜਿਹੜੇ ਨੇ ਮੈਨੂੰ ਦੱਸਣੇ ਕਰੋ ਸਮਝਾਉਣੇ ਕਰੋ। ਸੁਣ ਨੌਰੰਗੇ ਉਮਰਾਵ ਬੁਲਾਏ, ਇਹ ਸੁਣ ਕੇ ਔਰੰਗਜ਼ੇਬ ਨੇ ਜਿਹੜੇ ਉਮਰਾਵ ਸਨ ਸਾਰੇ ਆਪਣੇ ਬੁਲਾ ਲਏ ਕੋਲ। ਅਨਕ ਮੁਲਾਨੇ ਤਬ ਚੱਲ ਆਏ, ਬੜੇ ਬੜੇ ਮੌਲਵੀ ਤੇ ਮੁਲਾਣੇ ਚੱਲ ਕੇ ਆ ਗਏ। ਬਹੁ ਭਾਂਤਣ ਤੇ ਹਿਰਦੈ ਵਿਚਾਰ ਹੈ, ਲੱਗੇ ਬੜੀਆਂ ਚਲਾਕੀਆਂ ਬੜੀਆਂ ਉਗਤੀਆਂ ਜੁਗਤੀਆਂ ਲੜਾਉਣ, ਜਿਵੇਂ ਆਪਾਂ ਕਹਿੰਦੇ ਡਿਕਸ਼ਨਰੀ ਅਤੇ ਸਾਧ ਸੰਗਤ ਜੀ ਉਹ ਕਹਿੰਦੇ ਨੇ ਲੁਗਤ,
ਆਪਾਂ ਕਹਿੰਦੇ ਕੋ ਅੰਗਰੇਜ਼ੀ 'ਚ ਡਿਕਸ਼ਨਰੀ, ਪੰਜਾਬੀ 'ਚ ਕੋਸ਼, ਅਤੇ ਅਰਬੀ ਵਿੱਚ ਕਹਿੰਦੇ ਲੁਗਤ। ਉਹ ਲੁਗਤਾਂ ਖੋਲ੍ਹ ਖੋਲ੍ਹ ਕੇ ਵੇਖਣ ਲੱਗੇ ਜਿਸ ਵੇਲੇ, ਨਿਜ ਨਿਜ ਮਤ ਅਨੁਸਾਰ ਹੈ ਉਚਾਰ ਹੈ, ਆਪੋ ਆਪਣੀ ਮਤ ਦੇ ਅਨੁਸਾਰ ਜੋ ਜੋ ਕੋਈ ਉਹਨਾਂ ਨੂੰ ਅਰਥ ਸੁੱਝਿਆ, ਉਹਦੀ ਵਿਆਖਿਆ ਸੁੱਝੀ, ਉਹ ਆਪਣੀ ਆਪਣੀ ਨਵੇਕਲੀ ਵਿਆਖਿਆ ਲੱਗੇ ਦੇਣ। ਖਾਤਰ ਜਮਾ ਨਾ ਤਿਸ ਕੀ ਹੋਏ, ਪਰ ਕੋਈ ਖਾਤਰ ਜਮਾ ਤਸੱਲੀ ਨਾ ਹੋ ਸਕੀ ਉਸ ਦੂਤ ਦੀ। ਉਹ ਕਹਿੰਦਾ ਜਦੋਂ ਸੁਣਾਉਂਦੇ ਨਾ ਆ, ਉਹ ਕਹਿੰਦਾ ਇਹ ਤਾਂ ਅਸੀਂ ਪਹਿਲੇ ਸੁਣਿਆ ਹੈ, ਐ ਇਹ ਵੀ ਸੁਣਿਆ ਹੈ, ਐ ਇਹ ਵੀ ਸੁਣਿਆ। ਉਹ ਕਹਿੰਦੇ ਅਤੇ ਕਿਤਾਬਾਂ ਵਿੱਚੋਂ ਪੜ੍ਹ ਕੇ ਸੁਣਾਉਣਾ। ਉਹਨਾਂ ਕਿਤਾਬਾਂ ਜਿੰਨੀਆਂ ਤੁਹਾਡੇ ਕੋਲ ਨੇ ਇਹਦੇ ਨਾਲੋਂ ਜ਼ਿਆਦੀਆਂ ਸਾਡੇ ਕੋਲ ਪਈਆਂ ਨੇ। ਕਿਤਾਬਾਂ ਵਾਲੀ ਗੱਲ ਨਹੀਂ ਹੈ ਇਹ, ਇਹ ਅਨੁਭਵ ਦੀ ਗੱਲ ਹੈ। ਉਹ ਕਿਤਾਬ ਵਾਲੀ ਗੱਲ ਤੋਂ ਉਹ ਇੱਕ ਬੇਨਤੀ ਕਰਾਂ, ਉਹ ਕੋਈ ਦੋ ਸੱਜਣ ਸਨ, ਬੜੇ ਚਿਰੀ ਮਿਲੇ ਆਪੋ ਵਿੱਚ। ਇੱਕ ਸੱਜਣ ਸੀ ਬੜਾ ਵੱਡਾ ਵਿਦਵਾਨ, ਲੋਕਾਂ ਨੂੰ ਲੈਕਚਰ ਦਿੰਦਾ ਹੁੰਦਾ ਸੀ, ਅਤੇ ਇੱਕ ਸੀਗਾ ਸਧਾਰਨ ਜਿਹਾ ਬੰਦਾ, ਰੋਜ਼ੀ ਰੋਟੀ ਕਮਾਉਂਦਾ, ਬਚਪਨ ਵਿੱਚ ਇਕੱਠੇ ਪੜ੍ਹਦੇ ਰਹੇ ਸਨ। ਉਹਨੇ ਉਹਨੂੰ ਪੁੱਛਿਆ ਵੀ ਮਿੱਤਰਾ, ਤੂੰ ਤਾਂ ਆਪਣਾ ਨਿੱਕਾ ਮੋਟਾ ਕੰਮ ਕਰਕੇ, ਕਾਰੋਬਾਰ ਕਰਕੇ ਰੋਟੀ ਖਾਂਦਾ, ਮੇਰਾ ਕੰਮ ਵਿੱਦਿਆ ਦਾ ਹੀ ਹੈ ਸਾਰਾ, ਅਤੇ ਮੈਂ ਬਹੁਤ ਲੋਕਾਂ ਨੂੰ ਵਿੱਦਿਆ ਦਿੰਦਾ, ਬਹੁਤ ਕੁਝ ਲੋਕਾਂ ਨੂੰ ਸੁਣਾਉਣਾ, ਲੈਕਚਰ ਕਰਦਾ, ਲੋਕ ਮੇਰੀਆਂ ਗੱਲਾਂ ਸੁਣ ਕੇ ਅਸ਼ ਅਸ਼ ਕਰ ਉੱਠਦੇ ਨੇ। ਉਹਨੇ ਅੱਗੋਂ ਕਿਹਾ, ਹਾਂ ਆ ਜਿੰਨੀਆਂ ਤੂੰ ਗੱਲਾਂ ਸੁਣਾਉਣਾ ਮੈਂ ਸੁਣੀਆਂ ਹੋਈਆਂ ਨੇ ਪਹਿਲਾਂ। ਉਹ ਹੈਰਾਨ ਹੋ ਗਿਆ, ਤੂੰ ਕਿੱਥੋਂ ਸੁਣ ਲਈਆਂ? ਉਹ ਕਹਿੰਦਾ ਮੇਰੇ ਘਰ ਵਿੱਚ ਇੱਕ ਕਿਤਾਬ ਹੈ, ਉਹਦੇ 'ਚ ਇੱਕ ਇੱਕ ਅੱਖਰ ਐਨ ਲਿਖਿਆ ਹੋਇਆ। ਉਹ ਬੜਾ ਗੁੱਸੇ ਵਿੱਚ ਆਇਆ, ਮੈਂ ਤਾਂ ਕਿਸੇ ਕਿਤਾਬ ਵਿੱਚੋਂ ਪੜ੍ਹ ਕੇ ਨਹੀਂ ਸੁਣਾਉਂਦਾ, ਮੈਂ ਤਾਂ ਆਪਣੇ ਕੋਲੋਂ ਸੁਣਾਉਂਦਾ, ਤੂੰ ਕਿੱਥੋਂ ਸੁਣ ਲਈਆਂ? ਉਹਨੇ ਕਿਹਾ ਮੇਰੇ ਘਰ ਕਿਤਾਬ ਪਈ ਹੈ। ਉਹ ਕਹਿੰਦਾ ਚੱਲ ਫਿਰ ਮੈਂ ਤੇਰੇ ਨਾਲ ਚੱਲਦਾ, ਮੈਨੂੰ ਕਿਤਾਬ ਵਿਖਾ। ਕਹਿੰਦਾ ਨਹੀਂ ਇੱਦਾਂ ਨਹੀਂ, ਕੱਲ੍ਹ ਨੂੰ ਆਈ, ਨਾਲੇ ਤੈਨੂੰ ਰੋਟੀ ਖਵਾਵਾਂਗੇ, ਚਾਹ ਪਿਆਵਾਂਗੇ, ਨਾਲੇ ਤੈਨੂੰ ਕਿਤਾਬ ਵਿਖਾ ਦੇਵਾਂਗੇ। ਉਹਨੂੰ ਸਾਰੀ ਰਾਤ ਨੀਂਦ ਨਾ ਆਈ ਵੀ ਉਹ ਕਿਹੜੀ ਕਿਤਾਬ ਹੈ, ਜਿੰਨੀਆਂ ਗੱਲਾਂ ਮੈਂ ਸੁਣਾਉਣਾ ਉਹ ਸਾਰੀਆਂ ਹੀ ਉਹਦੇ 'ਚ ਲਿਖੀਆਂ ਨੇ, ਉਹ ਕਿਹੜੀ ਕਿਤਾਬ ਹੈ ਭਲਾ? ਅਗਲੇ ਦਿਨ ਕਾਹਲੀ ਕਾਹਲੀ ਆਇਆ, ਉਹਨਾਂ ਨੇ ਬਿਠਾ ਲਿਆ, ਪਹਿਲਾਂ ਰੋਟੀ ਤਾਂ ਖਾ। ਉਹਨੇ ਕਿਹਾ ਮੈਨੂੰ ਬੁਰਕੀ ਨਹੀਂ ਲੰਘਦੀ, ਕਹਿੰਦਾ ਕਿਤਾਬ ਵਿਖਾਓ, ਨਹੀਂ ਰੋਟੀ ਪਹਿਲਾਂ ਖਾਓ। ਉਹਨਾਂ ਰੋਟੀ ਖਵਾਈ, ਚਾਹ ਪਿਆਈ, ਬਿਠਾਇਆ, ਫਿਰ ਇੱਕ ਕਿਤਾਬ ਲਿਆਇਆ। ਉਹਨੇ ਵਿਦਵਾਨ ਬੰਦੇ ਨੇ ਬੁਲਾਰੇ ਨੇ ਛੇਤੀ ਨਾਲ ਕਿਤਾਬ ਫੜੀ, ਜਦੋਂ ਖੋਲ੍ਹੀ ਤਾਂ ਕੀ ਵਹਿੰਦਾ ਹੈ, ਇਹ ਤਾਂ ਡਿਕਸ਼ਨਰੀ ਹੈ, ਡਿਕਸ਼ਨਰੀ ਕੋਸ਼, ਸ਼ਬਦ ਕੋਸ਼ ਨੂੰ ਵੇਖ ਕੇ ਕਹਿਣ ਲੱਗਾ ਇਹਦੇ ਵਿੱਚ ਕਿਹੜੀਆਂ ਗੱਲਾਂ ਲਿਖੀਆਂ ਨੇ, ਇਹ ਤਾਂ ਕੋਸ਼ ਹੈ, ਡਿਕਸ਼ਨਰੀ ਹੈ, ਇਹਦੇ ਵਿੱਚ ਤਾਂ ਅੱਖਰਾਂ ਦੇ ਅਰਥ ਦੱਸੇ ਹੋਏ ਨੇ। ਅਤੇ ਉਹ ਹੱਸ ਕੇ ਕਹਿੰਦਾ ਮੈਂ ਵੀ ਤਾਂ ਇਹੋ ਹੀ ਕਿਹਾ ਸੀ, ਜਿੰਨੇ ਅੱਖਰ ਤੂੰ ਬੋਲਦਾ ਕੋਈ ਇੱਕ ਅੱਖਰ ਵੀ ਹੈਗਾ ਜਿਹੜਾ ਇਹਦੇ 'ਚ ਨਾਂ ਲਿਖਿਆ ਹੋਵੇ, ਸਾਰੇ ਹੀ ਲਿਖੇ ਹੋਏ ਨੇ। ਇਹ ਹੈ ਵੀ ਤੂੰ ਅੱਖਰਾਂ ਨੂੰ ਅੱਗੇ ਪਿੱਛੇ ਕਰਕੇ ਜੋੜ ਕੇ ਗੱਲਾਂ ਬਣਾ ਬਣਾ ਕੇ ਲੋਕਾਂ ਨੂੰ ਸੁਣਾਈ ਜਾਂਦਾ। ਕਹਿਣ ਦਾ ਮਤਲਬ ਇਹ ਸੀ ਜਿੰਨੀਆਂ ਗੱਲਾਂ ਤੂੰ ਸੁਣਾਉਂਦਾ ਨਾ ਇਹ ਸੱਜਣਾ ਅਨੁਭਵ ਕੋਈ ਨਹੀਂ, ਕਿਤਾਬੀ ਨੇ ਸਾਰੀਆਂ, ਕਿਤਾਬੀ ਨੇ, ਉਧਾਰਾ ਗਿਆਨ ਹੈ। ਕੜਛੀਆਂ ਫਿਰਨ ਸਵਾਓ ਨਾ ਜਾਣਨ ਸੁੰਝੀਆਂ, ਗੱਲੀ ਅਸੀਂ ਚੰਗੀਆਂ ਆਚਾਰੀ ਬੁਰੀਆਂ, ਮਨੁੱਖ ਸੁੱਧਾਂ ਕਾਲੀਆਂ, ਬਾਹਰ ਚਿੱਟਵੀਆਂ ਰੀਤਾਂ ਕਰੈਂ ਤਿਨਾੜੀਆਂ, ਜੋ ਸੇਵੈ ਦਰ ਖੜੀਆਂ। ਇਹ ਹਾਲ ਹੈ। ਇਸੇ ਤਰ੍ਹਾਂ ਉਹ ਜਦੋਂ ਦੱਸਣ ਤਾਂ ਉਹ ਜਿਹੜਾ ਦੂਤ ਸੀ ਉਹ ਕਵੇ ਮੇਰੀ ਕੋਈ ਤਸੱਲੀ ਨਹੀਂ ਇਹਦੇ 'ਤੇ ਹੋਈ। ਅਨਕ ਦਲੀਲ ਉਠਾਵਤ ਸੋਏ, ਉਹ ਬੜੀਆਂ ਬੜੀਆਂ ਦਲੀਲਾਂ ਉਠਾ ਉਠਾ ਕੇ ਬੜੇ ਚਮਤਕਾਰ ਦੀਆਂ ਬਾਤਾਂ ਕਰ ਕਰਕੇ ਦੱਸਣ। ਦਿੱਲੀ ਮਹਿ ਜੇਤਕ ਮਤਵਾਨ, ਦਿੱਲੀ ਦੇ ਵਿੱਚ ਜਿੰਨੇ ਵੀ ਆਪਣੇ ਆਪ ਨੂੰ ਕਹਿੰਦੇ ਕਵਾਉਂਦੇ ਸ਼ੈਖ ਉਲ ਇਸਲਾਮ ਬਣੇ ਫਿਰਦੇ ਸਨ, ਮੈਂ ਬੜਾ ਮਾਸਟਰ ਹਾਂ, ਮੈਨੂੰ ਬੜਾ ਪਤਾ ਹੈ, ਉਹ ਸਾਰੇ ਜਿਹੜੇ ਸੀ ਹਾਰ ਗਏ, ਹਮ ਗਏ, ਪਰ ਤਸੱਲੀ ਨਾ ਕਰਵਾ ਸਕੇ। ਸਕਲ ਸਕੇਲੇ ਸ਼ਾਹੋ ਬਖਾਨ, ਬਾਦਸ਼ਾਹ ਨੂੰ ਗੁੱਸਾ ਚੜ੍ਹੀ ਜਾਵੇ ਵੀ ਮੇਰੀ ਬੇਇੱਜ਼ਤੀ ਹੈ ਇਸ ਗੱਲ ਦੇ ਵਿੱਚ, ਉਹ ਸਾਰਿਆਂ ਨੂੰ ਬੁਲਾਵੇ ਦਈ ਜਾਵੇ। ਬਹੁ ਭਾਂਤਣ ਤੇ ਕਰਹਿ ਉਚਾਰ, ਕਈ ਤਰੀਕਿਆਂ ਦੇ ਨਾਲ
बहुत बहुत उगतियां जुगतियां कई तरह के अलंकार बन बन के लोगों ने यतन किया एदा उत्तर देन दा निज निज मत अनुसार विचार ते अपनी अपनी मत दे अनुसार ही लगे ने सब गल्लां बातां विचारन तौ न निश्चय तिसके होवा तद भी मन दे विच कोई निश्चा कोई भरोसा कोई सिदक ना होया एदे मन विच करहै दलीलां संसे पोवा बड़े यतन किते बड़िया दलीलां कीतियां बहुत अपने मन दे संसे दूर करन दा यतन कीता केतक देन लाओ चर्चा रही अरे संसा ना दूर होया संसा विच ही रहा कई दिन चर्चा हुंदी रही खातर जमा भई किम नहीं उस दूत दी मन दी तसल्ली ना हो सकी भयो निराश सबन तेह जब जदो बहुत निराश हो गया ना चार चफेरियो सरमद को सिमरियो तिन तब सरमद दा चेता कीता जेड़ा फकीर कैद खाने विच पाया होया बुझियो लोकन ते केतर है उन्हें लोकां नूं पुछिया भी सरमद बारे मैनूं दस दे नहीं उह सरमद जेड़ा फकीर है उह किथे रहिंदा है महद विदत दरवेश जो है जेड़ा दरवेश है बड़ा रब दा प्यारा बंदा सुनिया सी उह किथे रहिंदा परयो कैद मैं तिन्हों बतावा उन्हां दस्या भी रहना उन्हें विचारे ने किथे है उन्हों दे फड़ के कैद कीता होया बादशाह ने कैद खाने विच पाया है शरा वहर चल बे अटकावा क्यों कैद कीता है क्योंकि शरीयत मुताबक नहीं सी चलदा रूम शाहे को दूत सुनी जब इस तरह जदो रूम दे दूत ने गल सुनी है जान्यो नौरंग कुटल बड़ो ताब उन्हें जान्यो औरंगजेब बड़ा दुष्ट बड़ा पापी है गयो कैद खाने मह देखा ए आग्या लै के इजाजत लै के सरमद नूं मिलन वास्ते कैद खाने विच गया ते जा के वेखिया तन जिहे बंधन परे वशेखा उहदे पैरां विच बेड़ियां ने हत्थां च हथ कड़ियां ने ते गल दे विच तौक पिया होया हाथ जोर कर सिजदा कीन हाथ जोड़ के सजदा कीता बैठियो चित मह जान परवीन मन दे विच ਇਹ ਜਦੋਂ ਹੱਥ ਜੋੜ ਕੇ ਉਹਨੂੰ ਸਿਜਦਾ ਕੀਤਾ ਮਨ ਦੇ ਵਿੱਚ ਦੁੱਖ ਮਨਾਇਆ ਅਤੇ ਬਹੁਤ ਆਜ਼ਿਜ਼ ਹੋ ਕੇ ਬਹੁਤ ਜ਼ਿਆਦਾ ਉਹਦੇ ਮਨ ਵਿੱਚ ਦਇਆ ਬੜਾ ਤਰਸ ਆਇਆ ਇਸ ਤਰ੍ਹਾਂ ਬਹਿ ਗਿਆ ਆਪਣੋ ਸਕਲ ਪ੍ਰਸੰਗ ਸੁਣਾਵਾ ਆਪਣਾ ਸਾਰਾ ਹੀ ਪ੍ਰਸੰਗ ਸੁਣਾ ਦਿੱਤਾ ਦੱਸ ਦਿੱਤਾ ਰੂਮ ਵਲਾਇਤ ਤੇ ਚੱਲ ਆਵਾ ਰੂਮ ਵਲਾਇਤ ਤੋਂ ਚੱਲ ਕੇ ਆਇਆ ਹਾਂ ਤਹਾਂ ਨਾਮ ਸ਼ੁਭ ਸੁਣਿਓ ਤੁਮਾਰਾ ਉਹਤੇ ਮੈਂ ਤੁਹਾਡਾ ਨਾਮ ਬੜਾ ਪਿਆਰਾ ਸੁਣਿਆ ਸੀ ਲੋਕਣ ਜਸ ਬੜੋ ਉਚਾਰਾ ਇਸ ਤਰ੍ਹਾਂ ਮੈਂ ਤੁਹਾਡੇ ਬਾਬਤ ਪੁੱਛਦਾ ਪੁੱਛਦਾ ਇੱਥੇ ਆ ਗਿਆ ਇਹਾਂ ਆਏ ਆਸਗਤ ਜੋਤ ਹੀਰਾ ਤੇ ਕੀ ਵੇਨਾ ਤੁਹਾਡਾ ਆ ਕੀ ਹਾਲ ਬਣਿਆ ਪਿਆ ਹੈ ਤਉ ਮਾਏ ਨਾ ਕਹੋ ਭਲੇਰਾ ਚਲੋ ਮੇਰੇ ਮਨ ਦਾ ਇੱਕ ਜਿਹੜਾ ਸੰਸਾ ਦੂਰ ਕਰੋ ਮੇਰੀ ਇੱਕ ਗੱਲ ਦਾ ਜਵਾਬ ਦਿਓ ਸ਼ੁਕਰ ਸਬਰ ਜੇ ਅੱਖ ਹੈ ਦੋਏ ਦੋ ਅੱਖਰ ਨੇ ਇੱਕ ਹੈ ਸ਼ੁਕਰ ਇੱਕ ਹੈ ਸਬਰ ਇਹ ਜਿਹੜੀਆਂ ਦੋ ਚੀਜ਼ਾਂ ਹਨ ਕਿਸ ਕੋ ਕਹੇ ਬਖਾਨੋ ਸੋਏ ਇਹਦੇ ਬਾਰੇ ਮੈਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਦੱਸਣਾ ਕਰੋ ਸ਼ੁਕਰ ਕੀ ਹੈ ਸਬਰ ਕੀ ਹੈ ਗੱਲਾਂ ਬਾਤਾਂ ਵਿੱਚ ਤਾਂ ਆਪਾਂ ਸ਼ੁਕਰ ਪਤਾ ਲੱਗ ਹੀ ਜਾਂਦਾ ਨਾ ਵੀ ਹਾਂ ਬਈ ਸ਼ੁਕਰ ਦਾ ਮਤਲਬ ਹੈ ਕਿ ਆਪਣੇ ਹਾਲ ਦੇ ਉੱਤੇ ਤਸੱਲੀ ਪ੍ਰਗਟ ਕਰਨੀ ਅਤੇ ਰੱਬ ਦਾ ਧੰਨਵਾਦ ਕਰਨਾ ਸ਼ੁਕਰ ਹੈ ਸਬਰ ਕੋਈ ਦੁੱਖ ਤਕਲੀਫ ਆਵੇ ਤਾਂ ਜਰ ਲੈਣਾ ਸਬਰ ਕਰ ਲੈਣਾ ਇਹ ਤਾਂ ਬਹੁਤ ਉਤਲੀਆਂ ਜਿਹੀਆਂ ਗੱਲਾਂ ਨੇ ਇਹਦੇ ਡੂੰਘੇ ਮਾਇਨੇ ਕੀ ਹਨ ਸੁਣ ਸਰਮਦ ਤੇਹ ਸੋ ਤਬ ਕਹਿਓ ਸਰਮਦ ਇਹ ਗੱਲ ਸੁਣ ਕੇ ਅੱਗੋਂ ਕਹਿਣ ਲੱਗਾ ਲੈਨ ਮਾਇਨਾ ਜੇ ਚਿਤ ਚਾਹਿਓ ਜੇ ਇਹਨਾਂ ਗੱਲਾਂ ਦੇ ਅਰਥ ਜਾਣਨੇ ਚਾਹੁੰਦਾ ਹੈ ਜੇ ਤੇਰੇ ਮਨ ਦੇ ਵਿੱਚ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਦੀ ਇੱਛਾ ਹੈ ਭਾਈ ਹੋਤ ਪ੍ਰਾਤ ਕੇ ਚੱਲ ਕਰ ਆਵੋ ਤੇ ਤੂੰ ਕੱਲ ਨੂੰ ਚੱਲ ਕੇ ਆਵੀਂ ਸਵੇਰੇ ਚੱਲ ਕੇ ਆਵੀਂ ਜਲ ਕੀ ਮਸ਼ਕ ਸੰਗ ਕਰ ਲਿਆਵੋ ਆਪਣੇ ਨਾਲ ਪਾਣੀ ਦੀ ਇੱਕ ਮਸ਼ਕ ਜ਼ਰੂਰ ਲੈ ਕੇ ਆਵੀਂ ਤਹਿ ਮਦ ਨਯੋ ਏਕ ਤਬ ਅੰਨ ਹੋ ਤਾਂ ਨਾਲ ਇੱਕ ਤਹਿਮਦ ਇੱਕ ਜਿਹੜਾ ਕੱਪੜਾ ਹੈ ਉਹ ਲੈ ਕੇ ਆਵੀਂ ਜਿਹੜਾ ਤੇੜ ਬੰਨਣ ਵਾਲਾ ਕੱਪੜਾ ਹੁੰਦਾ ਉਹਨੂੰ ਤਹਿਮਦ ਕਹਿੰਦੇ ਉਹ ਲੈ ਕੇ ਆਵੀਂ ਲਿਹੋ ਮਹਿਨਾ ਜਥਾ ਬਖਾਨੋ ਫਿਰ ਮੈਂ ਤੈਨੂੰ ਦੱਸਾਂਗਾ
ਸ਼ੁਕਰ ਤੇ ਸਬਰ ਦੇ ਅਰਥ ਕੀ ਹੁੰਦੇ ਹਨ? ਸੁਣ ਕੇ ਦੂਤ ਗਇਓ ਨਿਜ ਡੇਰੇ, ਇਹ ਸੁਣ ਕੇ ਦੂਤ ਆਪਣੇ ਡੇਰੇ ਨੂੰ ਚਲਾ ਗਿਆ। ਨਿਸਾ ਬਿਤਾਏ ਤਿਆਰ ਭਾ ਫੇਰੇ, ਇਹਤੇ ਰਾਤ ਬਤੀਤ ਕੀਤੀ ਹੈ ਤੇ ਰਾਤ ਬਤੀਤ ਕਰਕੇ ਸਵੇਰੇ ਤਿਆਰ ਹੋ ਗਿਆ। ਤਹਿਮਤ ਹਿਤ ਲੈ ਦਵੈ ਗਜ ਚੀਰ, ਦੋ ਗਜ ਕੱਪੜਾ ਲੈ ਲਿਆ ਤਹਿਮਤ ਦੇ ਰੂਪ ਦੇ ਵਿੱਚ। ਮਸ਼ਕ ਲੀਨ ਪਰਵਾਏ ਸੋ ਨੀਰ, ਤੇ ਮਸ਼ਕ ਜਿਹੜੀ ਹੈ ਪਾਣੀ ਦੀ ਪਰਵਾ ਲਈਏ ਆਪਣੇ ਨਾਲ। ਸਰਮਦ ਨਿਕਟ ਜਾਏ ਕਰ ਖਰੇ, ਸਰਮਦ ਦੇ ਕੋਲ ਜਾ ਕੇ ਸਾਧ ਸੰਗਤ ਜੀ ਖੜ ਗਿਆ। ਤਹਿਮਦ ਜਲ ਕੋ ਅਰਪਣ ਕਰੇ, ਉਹ ਤਹਿਮਦ ਤੇ ਜਲ ਉਹਨੂੰ ਅਰਪਣ ਕਰ ਦਿੱਤੀਆਂ। ਸਾਧ ਸੰਗਤ ਜੀ ਸਮਾਂ ਸਮਾਪਤੀ 'ਤੇ ਹੈ, ਵਾਰਤਾ ਬੜੀ ਰੌਚਕ ਹੈ। ਉਹਨੇ ਸਬਰ ਅਤੇ ਸ਼ੁਕਰ ਕੀ ਹੈ ਇਹਦਾ ਉੱਤਰ ਕਿਵੇਂ ਦਿੱਤਾ ਹੈ ਪ੍ਰੈਕਟੀਕਲੀ ਰੂਪ ਦੇ ਵਿੱਚ, ਉਹ ਆਪਾਂ ਕੱਲ੍ਹ ਨੂੰ ਸ਼੍ਰਵਣ ਕਰਾਂਗੇ। ਇੱਕ ਦੋ ਜ਼ਰੂਰੀ ਬੇਨਤੀਆਂ ਸੰਗਤਾਂ ਦੇ ਚਰਨਾਂ ਦੇ ਵਿੱਚ ਜ਼ਰੂਰ ਸਾਧ ਸੰਗਤ ਜੀ ਰੱਖੀਏ ਕਿ ਆਹ ਜਿਹੜਾ ਸਮਾਂ ਚੱਲਦਾ ਪਿਆ ਹੈ ਇਹ ਮਨੋਵਿਗਿਆਨਕ ਜੰਗ ਦਾ ਵੇਲਾ ਚੱਲਦਾ ਪਿਆ, ਸਾਈਕੋਲੋਜੀਕਲ ਵਾਰਫੇਅਰ ਹੈ। ਅਤੇ ਇਹਦੇ ਵਿੱਚ ਜਿਹੜਾ ਸਭ ਤੋਂ ਵੱਧ ਖਤਰਨਾਕ ਹਥਿਆਰ ਹੈ ਉਹ ਹੈ ਮੋਬਾਈਲ, ਅਤੇ ਮੋਬਾਈਲ ਦੇ ਵਿੱਚ ਹੈ ਸੋਸ਼ਲ ਮੀਡੀਆ। ਸਾਧ ਸੰਗਤ ਜੀ, ਜੇ ਤਾਂ ਜਿਹੜਾ ਮਨੁੱਖ ਚਾਹੁੰਦਾ ਹੈ ਕਿ ਮੈਂ ਆਪਣੇ ਮਨ ਵਿੱਚ ਸ਼ਾਂਤੀ ਚਾਹੁੰਦਾ, ਆਪਣੇ ਮਨ ਦੀ ਇਕਾਗਰਤਾ ਚਾਹੁੰਦਾ, ਟਿਕਾ ਚਾਹੁੰਦਾ, ਉਹਦੇ ਲਈ ਤਾਂ ਇਹ ਜ਼ਰੂਰੀ ਹੈ ਕਿ ਉਹ ਇਹਦੇ ਤੋਂ ਖਹਿੜਾ ਹੀ ਛਡਾ ਲੈ। ਮੋਬਾਈਲ ਭਾਵੇਂ ਕੋਲ ਰੱਖੋ ਪਰ ਇਹਦੇ ਤੋਂ ਅਕਲੇਸ਼ ਬੁੱਕ ਵਗੈਰਾ ਤੋਂ ਖਹਿੜਾ ਛੁਡਾ ਲਈਏ। ਬੱਚਿਆਂ ਵਾਸਤੇ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਹੱਦ ਜ਼ਰੂਰੀ ਹੈ ਕਿ ਇਹ ਮੋਬਾਈਲ ਸਾਡੇ ਬੱਚਿਆਂ ਦੀ ਸੁਰਤ ਨੂੰ ਖਾ ਜਾਏਗਾ, ਬਚਾਈਏ। ਅਤੇ ਬਚਾਉਣ ਦਾ ਸਾਧਨ ਕੀ ਹੈ? ਸਾਧ ਸੰਗਤ ਜੀ, ਬੱਚਿਆਂ ਦੇ ਨਾਲ ਮਾਂ ਬਾਪ ਜਿਹੜੇ ਨੇ ਉਹ ਖੇਡਣ, ਬੱਚਿਆਂ ਦੇ ਨਾਲ ਬਾਤਾਂ ਪਾਉਣ, ਬੱਚਿਆਂ ਨੂੰ ਪ੍ਰੇਮ ਦੇ ਨਾਲ ਖੇਡ ਖੇਡ ਦੇ ਵਿੱਚ ਉਹਨਾਂ ਦੇ ਮਨ ਵਿੱਚ ਗੁਰੂ ਦਾ ਪਿਆਰ ਪੈਦਾ ਕਰੀਏ। ਦਾਸ ਕਈ ਵਾਰ ਮਨ ਦੁਖੀ ਹੁੰਦਾ, ਕੋਈ ਮਾਈ ਬਾਪ ਉਹ ਕਹਿੰਦੇ ਬੱਚਾ ਸਾਡਾ ਪੜ੍ਹਦਾ ਹੀ ਨਹੀਂ, ਬੱਚਾ ਸਾਡਾ ਬਾਣੀ ਨਾਲ ਜੁੜਦਾ ਹੀ ਨਹੀਂ, ਜੋੜਨ ਦਾ ਯਤਨ ਕਰਦੇ ਹੋ, ਅਸੀਂ ਤਾਂ ਬਥੇਰਾ ਕਰਦੇ ਹਾਂ, ਕਿਵੇਂ ਕਰਦੇ ਹੋ? ਉਹ ਮਾਂ ਬਾਪ ਯਤਨ ਪਤਾ ਕਿਵੇਂ ਕਰਦੇ ਨੇ, ਬੱਚੇ ਦੇ ਖਹਿੜੇ ਹੀ ਪੈ ਜਾਣਾ, ਉਹਨੂੰ ਕੋਸੀ ਜਾਣਾ, ਤਾਨੇ ਮਾਰੀ ਜਾਣੇ। ਉਹ ਬੱਚੇ ਨੇ ਜਿਹੜਾ ਮਾੜਾ ਮੋਟਾ ਕਰਨਾ ਉਹ ਵੀ ਨਹੀਂ ਕਰਦਾ, ਉਹਦੇ ਮਨ ਦੇ ਵਿੱਚ ਨਾ ਭਾਵਨਾ ਬਣਦੀ ਨਹੀਂ, ਪ੍ਰੇਮ ਬਣਦਾ ਹੀ ਨਹੀਂ, ਖਿੱਚ ਚੜ ਜਾਂਦੀ ਹੈ। ਉਹ ਕਹਿੰਦਾ ਚੰਗਾ ਫਿਰ ਕਰਵਾ ਲਓ ਮੇਰੇ ਕੋਲੋਂ ਪਾਠ। ਸਾਧ ਸੰਗਤ ਜੀ, ਬਹੁਤ ਵੱਡੀ ਗਲਤੀ ਕਰ ਰਹੇ ਅੱਜ ਕੱਲ੍ਹ ਦੇ ਮਾਂ ਬਾਪ, ਬਿਲਕੁਲ ਵੀ ਬੱਚੇ ਨੂੰ ਝਿੜਕਣਾ ਨਹੀਂ, ਬੱਚੇ ਨੂੰ ਖਿਜਾਉਣਾ ਨਹੀਂ, ਉਹਨੂੰ ਤਾਨੇ ਨਹੀਂ ਮਾਰਨੇ। ਦਾਸ ਨੇ ਕਈ ਵਾਰ ਬੇਨਤੀ ਕੀਤੀ, ਅਵਲ ਤਾਂ ਅਸੀਂ ਯਤਨ ਨਹੀਂ ਕਰਦੇ, ਜਿੱਦਣ ਕਰਦੇ ਹਾਂ ਉੱਦਣ ਨਿਆਣੇ ਨੂੰ ਕਹਿੰਦੇ ਤੈਨੂੰ ਅੱਜ ਹੀ ਤਕਾਲਾਂ ਤੱਕ ਬ੍ਰਹਮ ਗਿਆਨੀ ਬਣਾ ਕੇ ਛੱਡਣਾ, ਇੱਦਾਂ ਕਿੱਦਾਂ ਹੋ ਜਾਏਗਾ? ਥੋੜ੍ਹਾ ਥੋੜ੍ਹਾ ਕਰਕੇ ਰੋਜ਼ ਯਤਨ ਕਰੀਏ, ਪ੍ਰੇਮ ਦੇ ਨਾਲ ਕਰੀਏ, ਪ੍ਰੇਰਨਾ ਕਰੀਏ, ਜਿਵੇਂ ਬੱਚਾ ਮੰਨਦਾ ਹੈ ਉਵੇਂ ਮਨਾਈਏ। ਇੱਕ ਦਿਨ ਦੀ ਖੇਡ ਨਹੀਂ ਹੈ, ਇਹ ਸਾਰੀ ਉਮਰ ਦੀ ਖੇਡ। ਚੰਗੇ ਭਲੇ ਸਿਆਣੇ ਬਿਆਣੇ ਆ, ਕਈ ਤਾਂ ਮੇਰੇ ਵਰਗੇ ਬਾਹਰ ਲੋਕਾਂ 'ਚ ਬਹਿ ਕੇ ਗੱਲਾਂ ਵੀ ਕਰੀ ਜਾਣਗੇ, ਉਹ ਜੀ ਸਰਕਾਰਾਂ ਬੜੀਆਂ ਮਾੜੀਆਂ ਨੇ, ਉਹ ਜੀ ਇਹ ਕਮੇਟੀਆਂ ਬੜੀਆਂ ਮਾੜੀਆਂ ਨੇ, ਜਥੇਬੰਦੀਆਂ ਬੜੀਆਂ ਮਾੜੀਆਂ ਨੇ, ਇਹ ਪੰਜਾਬ ਦਾ ਪੰਜਾਬੀ ਦਾ ਨਹੀਂ ਕੁਛ ਇਹਨਾਂ ਨੇ ਬਣਾਉਣਾ, ਇਹ ਪ੍ਰਚਾਰ ਨਹੀਂ ਕਰਦੇ। ਉਹਨੂੰ ਪੁੱਛੋ ਵੀ ਤੇਰੇ ਨਿਆਣੇ ਨੂੰ ਜੇ ਮੋਬਾਈਲ ਦਾ ਨੰਬਰ ਪੁੱਛੀਏ ਤਾਂ ਪੰਜਾਬੀ 'ਚ ਦੱਸ ਦੇਗਾ? ਉਹ ਕਹਿੰਦਾ ਨਹੀਂ, ਉਹਨੂੰ ਫਿਰ 79 ਨਹੀਂ ਨਾ ਪਤਾ ਲੱਗਦਾ, ਉਹ ਅੰਗਰੇਜ਼ੀ 'ਚ ਹੀ ਦੱਸੇਗਾ। ਅਤੇ ਭਲਿਆ ਲੋਕਾਂ, 1 ਤੋਂ 100 ਤੱਕ ਪੰਜਾਬੀ ਦੀ ਗਿਣਤੀ ਆਪਣੇ ਬੱਚਿਆਂ ਨੂੰ ਆਪਾਂ ਆਪ ਨਹੀਂ ਸਿਖਾ ਸਕੇ, ਦੂਜਿਆਂ ਨੂੰ ਮਿਹਣੇ ਕਿਵੇਂ ਮਾਰ ਸਕਦੇ ਹਾਂ? ਖਾਲਸਾ ਜੀ, ਇਹ ਜਿਹੜੀ ਜੰਗ ਹੈ ਨਾ, ਸਾਈਕੋਲੋਜੀਕਲ ਵਾਰਫੇਅਰ, ਇਹਦਾ ਮੋਰਚਾ ਆਪਣੇ ਘਰ ਵਿੱਚ ਹੈ। ਯਤਨ ਕਰੋ, ਭਾਵੇਂ ਕੋਈ ਸਿੱਖ ਹੈ, ਭਾਵੇਂ ਕੋਈ ਹਿੰਦੂ ਹੈ, ਭਾਵੇਂ ਕੋਈ ਮੁਸਲਮਾਨ, ਜਿਹੜਾ ਪੰਜਾਬੀ ਹੈ ਉਹਦੇ ਬੱਚੇ ਨੂੰ 10 ਸਾਲਾਂ ਦੀ ਉਮਰ ਤੋਂ ਪਹਿਲਾਂ ਹੀ ਪੰਜਾਬੀ ਦੀ ਗਿਣਤੀ ਚੰਗੀ ਤਰ੍ਹਾਂ ਆਉਂਦੀ ਹੋਵੇ।
ਅਸੀਂ ਸਕੂਲਾਂ 'ਚ ਬੜੇ ਖੁਸ਼ ਹੁੰਦੇ ਹਾਂ, ਬੱਚਾ ਸਾਡੇ ਤੋਂ 2-1 ਜਾਂ 2 ਕਰਦਾ, ਉਹ ਭਾਈ ਕਰਨੀ ਅਤੇ ਉਹਨੇ ਗਿਣਤੀ ਹੈ, ਜੋੜ ਘਟਾਓ ਹੈ, ਅਤੇ ਜੇ 1 2 2 ਕਰ ਲਏਗਾ ਤਾਂ ਉਹਦਾ ਕੀ ਘੱਟ ਚੱਲਿਆ, 1 2 2 ਨਾਲ ਵੀ ਪਹਾੜਾ ਓਨਾ ਹੀ ਯਾਦ ਹੋਣਾ, 2-1 ਜਾਂ 2 ਨਾਲ ਵੀ ਓਨਾ ਹੀ ਯਾਦ ਹੋਣਾ, ਪਰ ਜੇ 2 ਪੜ੍ਹਾ ਲਵਾਂਗੇ ਤਾਂ ਉਹਨੂੰ ਪੰਜਾਬੀ ਵਿੱਚ ਗਿਣਤੀ ਆ ਜਾਏਗੀ। ਅਤੇ ਜਿਹੜੇ ਅਸੀਂ ਕਹਿੰਦੇ ਨਾ ਜੀ ਨਾ ਸਾਡਾ ਬੱਚਾ ਤਾਂ ਅੰਗਰੇਜ਼ੀ ਸਕੂਲੇ ਪੜ੍ਹਦਾ, ਅੱਛਾ ਠੀਕ ਹੈ, ਕਿਹੜੀ ਜਮਾਤ 'ਚ ਅੰਗਰੇਜ਼ੀ ਸਕੂਲੇ ਪਾਇਆ ਸੀ? ਬੇਬੇ ਕਹਿੰਦੀ ਮੈਂ ਤਾਂ ਨਰਸਰੀ 'ਚ ਹੀ ਪਾ ਦਿੱਤਾ ਸੀ, ਕਿੰਨੀਆਂ ਪੜ੍ਹ ਗਿਆ, ਸੁੱਖ ਨਾਲ 12ਵੀਂ ਕਰ ਲਈ ਹੈ। ਅਤੇ ਮਾਈ ਅੱਜ ਗੁਰਦੁਆਰੇ ਤੂੰ ਕੀ ਕਰਨ ਆਈ ਹੈ? ਕਹਿੰਦੀ ਮੈਂ ਸੁੱਖਣ ਆਈ ਹਾਂ ਵੀ ਇਹਦੇ 6 ਬੈਂਡ ਆ ਜਾਣ। ਉਹ 15 ਸਾਲ ਕੀ ਕਰਦਾ ਰਿਹਾ, ਸੁੱਖਣਾ ਫਿਰ 6 ਬੈਂਡਾਂ ਦੀ ਸੁੱਖਣੀ ਪਈ, ਅਤੇ ਈਦੋਂ ਚੰਗਾ ਨਹੀਂ ਸੀ ਵੀ ਤੂੰ ਉਹਨੂੰ ਮੁੱਢ ਤੋਂ ਹੀ ਵਾਹਿਗੁਰੂ ਦੀ ਬਾਣੀ ਦੇ ਨਾਲ ਵੀ ਜੋੜ ਦਿਓ, 10 ਪਾਤਸ਼ਾਹੀਆਂ ਦੇ ਨਾਮ ਹੀ ਚੇਤੇ ਕਰਾਉਣੀਓ, 5 ਪਿਆਰਿਆਂ ਦੇ ਨਾਮ ਹੀ ਚੇਤੇ ਕਰਾਉਣੀਓ, ਕਿੰਨਾ ਔਖਾ ਕੰਮ ਹੈ ਭਲਾ। ਸਾਧ ਸੰਗਤ ਜੀ, ਛੋਟੇ ਬੱਚੇ ਨੂੰ ਜੇ ਕਿਤੇ ਆਪਾਂ 3-4 ਸਾਲ ਦਾ ਬੱਚਾ ਹੋਵੇ ਨਾ, ਅਤੇ ਉਹਨੂੰ ਆਪਾਂ ਸਾਲ ਭਰ ਦੇ ਵਿੱਚ 10 ਪਾਤਸ਼ਾਹੀਆਂ ਦੇ ਨਾਂ ਨਹੀਂ ਯਾਦ ਕਰਾ ਸਕਦੇ, ਕਿੱਡੀ ਕੁ ਗੱਲ ਹੈ। ਅਗਲੇ ਸਾਲ 'ਚ 5 ਪਿਆਰਿਆਂ 4 ਸਾਹਿਬਜ਼ਾਦਿਆਂ ਦੇ ਨਾਂ ਯਾਦ ਕਰਾਈਏ, ਸਾਰਾ ਟੱਬਰ ਹੀ ਲੱਗੇ ਰਿਹਾ ਕਰੀਏ ਪ੍ਰੇਮ ਦੇ ਨਾਲ। ਸਾਧ ਸੰਗਤ ਜੀ, ਇਹ ਤਜਰਬੇ ਕਰਕੇ ਵੇਖਿਆ ਕਰੋ। ਦਾਸ ਨੇ ਇੱਕ ਛੋਟੇ ਬੱਚੇ ਨਾਲ ਤਜਰਬਾ ਕੀਤਾ, ਮੋਬਾਈਲ ਦਾ ਉਹ ਬੜਾ ਭੱਜ ਭੱਜ ਪੈਂਦੇ ਨਾ ਵੀ ਮੋਬਾਈਲ, ਅਤੇ ਉਹ ਬੱਚੇ ਨੂੰ ਕਿਹਾ ਵੀ ਇਹ ਜਿਹੜਾ ਮੋਬਾਈਲ ਹੈ ਇਹਦਾ ਪਾਸਵਰਡ ਜਿਹੜਾ ਹੁਣ ਲੱਗ ਗਿਆ ਹੈ ਨਾ, ਉਹ ਪਾਸਵਰਡ ਲੱਗ ਗਿਆ ਵੀ ਤੂੰ ਜੇ ਇਹਨੂੰ 4 ਸਾਹਿਬਜ਼ਾਦਿਆਂ ਦੇ ਨਾਂ ਬੋਲੇਗਾ ਤਾਂ ਇਹਨੇ ਖੁੱਲ੍ਹਣਾ। ਉਹਨੇ 10 ਮਿੰਟਾਂ 'ਚ ਹੀ ਯਾਦ ਕਰ ਲਿਆ 4 ਸਾਹਿਬਜ਼ਾਦਿਆਂ ਦੇ ਨਾਂ, ਇਹ ਤਰੀਕਾ ਹੀ ਹੈ। ਉਹਨੂੰ ਕਿਹਾ ਵੀ 4 ਸਾਹਿਬਜ਼ਾਦਿਆਂ ਦੇ ਨਾਂ ਬੋਲੇਗਾ ਤਾਂ ਮੋਬਾਈਲ ਨੇ ਖੁੱਲ੍ਹਣਾ, ਨਹੀਂ ਤਾਂ ਇਹਨੇ ਨਹੀਂ ਖੁੱਲ੍ਹਣਾ। ਉਹ ਜਿਹੜਾ ਕਰਦਾ ਹੀ ਨਹੀਂ ਸੀ ਨਾ, ਉਹਨੇ 10 ਮਿੰਟਾਂ 'ਚ ਹੀ ਚੇਤੇ ਕਰ ਲਏ। ਉਹਨੂੰ ਕਿਹਾ ਜਦੋਂ ਮੋਬਾਈਲ ਖੋਲ੍ਹਣਾ 4 ਸਾਹਿਬਜ਼ਾਦਿਆਂ ਦੇ ਨਾਂ ਬੋਲਣੇ ਨੇ, ਉਹ ਬੋਲਣ ਲੱਗ ਪਿਆ, ਉਹਨੂੰ ਯਾਦ ਹੋ ਗਿਆ, ਤਰੀਕਾ ਹੀ ਹੈ ਨਾ। ਬਾਬਾ ਫਰੀਦ ਜੀ ਨੂੰ ਨਮਾਜ਼ ਪੜ੍ਹਨ ਮਾਂ ਨੇ ਕਿਵੇਂ ਲਾਇਆ ਸੀ, ਆਖਿਆ ਮਾਤਾ ਸ਼ੱਕਰ ਦੇ, ਉਹਨੇ ਕਿਹਾ ਸ਼ੱਕਰ ਮੇਰੇ ਕੋਲ ਹੈ ਨਹੀਂ, ਨਮਾਜ਼ ਪੜ੍ਹੇਗਾ ਤਾਂ ਅੱਲਾ ਦਊ। ਉਹ ਛੋਟੇ ਬੱਚੇ ਸਨ, ਕਹਿਣ ਲੱਗੇ ਚੱਲ ਨਮਾਜ਼ ਪੜ੍ਹ ਲੈਂਦੇ ਹਾਂ। ਜਦੋਂ ਨਮਾਜ਼ ਪੜ੍ਹਦੇ ਉਹਨਾਂ ਦੇ ਮੁਸੱਲੇ ਤੱਲੇ ਉਹ ਮਾਤਾ ਪਿੱਛੋਂ ਛੰਨਾ ਰੱਖ ਜਾਂਦੀ, ਜਦੋਂ ਨਮਾਜ਼ ਪੜ੍ਹ ਕੇ ਉੱਠਦੇ ਮੁਸੱਲਾ ਚੁੱਕਦੇ ਥੱਲੇ ਸ਼ੱਕਰ ਦਾ ਛੰਨਾ, ਖੁਸ਼ ਹੋ ਜਾਂਦੇ, ਆਪ ਪੁੱਛਦੇ ਮਾਂ ਨੂੰ ਮਾਂ ਨਮਾਜ਼ ਕਿਹੜੇ ਵੇਲੇ ਪੜ੍ਹਨੀ। ਜਦੋਂ ਵੱਡੇ ਹੋ ਗਏ ਤਾਂ ਫਿਰ ਮਾਂ ਦਾ ਸ਼ੁਕਰਾਨਾ ਕੀਤਾ, ਮਾਂ ਮੈਂ ਬਹੁਤ ਸ਼ੱਕਰਾਂ ਖਾ ਲਈਆਂ, ਬੜੇ ਘਿਓ ਖਾ ਲੈ, ਪਰ ਜਿਹੜੀ ਰੱਬ ਨੇ ਅਸਲ ਸ਼ੱਕਰ ਹੋਣ ਦਿੱਤੀ ਆ ਨਾ, ਨਾਮ ਦੀ ਸ਼ੱਕਰ, ਇਹਦੇ ਵਰਗਾ ਮਿੱਠਾ ਕਿਤੇ, ਉਹਦੇ ਤੋਂ ਆਪਾਂ ਲੈਣੀ ਹੈ ਸੇਧ। ਆਪਾਂ ਆਪਣੇ ਬੱਚਿਆਂ ਨੂੰ ਢੰਗ ਨਾਲ, ਤਰੀਕੇ ਨਾਲ, ਜੁਗਤ ਦੇ ਨਾਲ, ਦਾਸ ਨੇ ਅੱਗੇ ਵੀ ਬੇਨਤੀ ਇੱਕ ਵਾਰ ਕੀਤੀ ਸੀ, ਇੱਕ ਬਜ਼ੁਰਗ ਨੇ ਕਿਤੇ ਉਹ ਸਾਖੀਆਂ ਦੀ ਕਿਤਾਬ ਖਰੀਦੀ, ਸਾਖੀਆਂ ਹੁਣ ਜਿਹਦੇ ਵਿੱਚ ਕੋਈ ਪੋਥੀ, ਉਹ ਕਿਹਾ ਬਾਪੂ ਤੈਨੂੰ ਪੜ੍ਹਨਾ ਆਉਂਦਾ? ਕਹਿੰਦਾ ਨਹੀਂ। ਫਿਰ ਇਹ ਤੂੰ ਕੀ ਕਰਨੀ ਹੈ? ਉਹ ਕਹਿੰਦਾ ਵੀ ਮੇਰੇ ਪੋਤੇ ਪੋਤੀਆਂ ਨੇ ਅਤੇ ਉਹਨਾਂ ਨੂੰ ਮੈਂ ਕੋਲ ਬੁਲਾ ਕੇ ਕਹਿੰਦਾ ਵੀ ਮੈਨੂੰ ਸਾਖੀ ਪੜ੍ਹ ਕੇ ਸੁਣਾਓ, ਜਿਹੜਾ ਮੈਨੂੰ ਸਾਖੀ ਪੜ੍ਹ ਕੇ ਸੁਣਾਊਗਾ ਉਹਨੂੰ ਮੈਂ ਦਊਂਗਾ ਪੈਸੇ, 2 ਰੁਪਈਏ, 5 ਰੁਪਈਏ, 10 ਰੁਪਈਏ। ਉਹ ਕਹਿੰਦਾ ਬੱਚੇ ਪੋਤੇ ਪੋਤੀਆਂ ਮੇਰੇ ਆਪੋ ਵਿੱਚ ਲੜ ਪੈਂਦੇ ਨੇ ਵੀ ਸਾਖੀ ਪੜ੍ਹਨ ਦੀ ਵਾਰੀ ਮੇਰੀ ਹੈ, ਸਾਖੀ ਪੜ੍ਹਨ ਦੀ ਵਾਰੀ ਮੇਰੀ ਹੈ। ਮੈਂ ਕਹਿੰਦਾ ਚੱਲ ਪੜ੍ਹਨ ਵਾਲੇ ਨੂੰ ਦੱਸ ਦਊਂਗਾ, ਜਿਹੜੇ ਲਾਗੇ ਬਹਿਣਗੇ ਉਹਨਾਂ ਨੂੰ ਵੀ 5-5 ਦੇ ਦੂੰਗਾ। ਉਹ ਕਹਿੰਦਾ ਉਹ ਸਾਖੀ ਪੜ੍ਹਦੇ ਨੇ, ਮੈਂ ਸੁਣਦਾ ਸੁਣਦਾ ਸੌਂ ਜਾਂਦਾ ਕਈ ਵਾਰਾਂ, ਉਹ ਪੜ੍ਹਦੇ ਨੇ ਅਤੇ ਮੈਂ ਉਹਨਾਂ ਬੱਚਿਆਂ ਨੂੰ ਸਾਖੀ ਪੜ੍ਹਨ ਲਾ ਲਿਆ, ਛੋਟਾ ਜਿਹਾ ਲਾਲਚ ਦੇ ਕੇ। ਇਹ ਵੀ ਇੱਕ ਯੁਗਤ ਹੀ ਹੈ, ਇੱਕ ਤਰੀਕਾ ਹੀ ਹੈ। ਗੱਲ ਇਹ ਹੈ ਜੇ ਸਾਡੇ ਮਨ ਵਿੱਚ ਭਾਵਨਾ ਹੋਵੇਗੀ ਤਾਂ ਆਪਾਂ ਕਰ ਲੈਣਾ ਹੈ, ਅਤੇ ਜੇ ਮਨ 'ਚ ਭਾਵਨਾ ਹੀ ਨਾ ਹੋਈ ਤਾਂ ਫਿਰ ਨਹੀਂ ਸਾਡੇ ਕੋਲੋਂ ਹੋਣਾ। ਇਸ ਲਈ ਗੁਨਹਗਾਰ ਨਾ ਬਣੀਏ। ਜੰਗ ਚੱਲ ਰਹੀ ਹੈ, ਇਹ ਮਨੋਵਿਗਿਆਨਿਕ ਜੰਗ ਹੈ। ਇਹ ਹੈ ਸਾਧ ਸੰਗਤ ਜੀ, ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ, ਗੁਰਮਤ ਨਾਲ ਜੋੜਨ ਦੀ ਜੰਗ। ਜਿਹੜਾ ਇਹਦੇ 'ਚ ਸਫਲਾ ਹੋ ਗਿਆ ਉਹ ਗੁਰੂ ਦੇ ਘਰ ਪ੍ਰਵਾਨ, ਜਿਹੜਾ ਇਹਦੇ ਵਿੱਚ ਅਸਫਲ ਹੋ ਗਿਆ ਮੈਨੂੰ ਮਾਫ਼ ਕਰਨਾ, ਉਹਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਥਾਂ ਨਹੀਂ ਜੇ ਮਿਲਣੀ, ਭੁੱਲਾਂ ਚੁੱਕਾਂ ਦੀ ਖਿਮਾ। ਆਓ ਅਖੀਰਲੇ ਬਚਨਾਂ ਨੂੰ ਰਸਨਾ ਦੁਆਰਾ ਸਾਂਝੇ ਕਰੀਏ।
ਸਤਿਗੁਰਾਂ ਦੇ ਦਰ ਕਰਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਸਰਮਦ ਨਿਕਟ ਜਾਏ ਕਰ ਖਰੇ ਤਹਿਮਦ ਜਲ ਕੋ ਅਰਪਣ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।